ਵਾਹਿਗੁਰੂ ਵਾਹਿਗੁਰੂ ਦੱਸਦਾ ਨਹੀਂ ਹੈਗਾ ਵਾਹਿਗੁਰੂ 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 ਸਾਰੇ ਹੱਥ ਜੋੜੋ ਸਾਰਾ ਧਿਆਨ ਲਾ ਕੇ ਗੁਰੂ ਸਾਹਿਬ ਦੀ ਬਖਸ਼ਿਸ਼ ਹੋਏ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਿਰ ਗੱਜ ਵੱਜ ਕੇ ਖਾਸ ਵਾਂਗੂ ਖਾਸ ਦੀ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ Could we do louder than that, you think? Yeah. Was that a bit quiet? Yeah. That wasn't loud enough. दरवाजे सारे बंद है, विंडो सारे बंद है, खास मेरे सामने बैठे आ. Really loud फतेह दी सांझ, ठीक है? 3, 2, 1. हाँ, ਹੁਣ ਗੱਲ ਬਣਦੀ ਆ. ਹੁਣ ਲੱਗਦਾ ਕਿ ਕੈਂਪ ਤੇ ਆਏ ਸਿੱਖਾਂ ਦੇ ਬੱਚੇ ਦੇ ਸਾਹਮਣੇ ਬੈਠੇ ਆ, ਬਾਣੇ ਵਾਲੇ ਸਿੰਘ ਸਿੰਘਣੇ ਦੇ ਸਾਹਮਣੇ ਬੈਠੇ ਆ. ਉਹ ਸਾਡਾ ਨਿਸ਼ਾਨੀ ਆ, ਠੀਕ ਆ? ਜੋ ਆਪਾਂ ਕਿਸੇ ਨੂੰ ਮਿਲਣਾ ਜ਼ਰੂਰ ਹੱਥ ਜੋੜ ਕੇ ਗੱਜ ਵੱਜ ਕੇ ਫਤਿਹ ਦੀ ਸਾਂਝ ਪਾਈਏ, ਠੀਕ ਆ? ਚਲੋ some people say ਸਤਿ ਸ੍ਰੀ ਅਕਾਲ, ਉਹ ਵੀ ਠੀਕ ਆ. ਤੇ even on that we should say that properly, not ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਠੀਕ ਆ? ਸਤ truth, ਸ੍ਰੀ ਉਹ ਸਤਿਕਾਰ ਹੁੰਦੀ ਆ ਅਕਾਲ ਪੁਰਖ ਦੀ. ਅਕਾਲ ਪੁਰਖ ਜਿਹੜੇ ਮੌਤ ਤੋਂ ਬਗੈਰ ਹੈ, ਠੀਕ ਆ? when we say ਸਤਿ ਸ੍ਰੀ ਅਕਾਲ, you know what that turns into? ਸੱਸ ਦੀ ਮੌਤ ਹੋ ਗਈ, ਸੱਸ ਦੀ ਕਾਲ ਹੋ ਗਈ, ਸੱਸ ਦੀ ਮੌਤ ਹੋ ਗਈ. ਅਸੀਂ ਆਪਣੇ ਸੱਸ ਦੀਆਂ ਗਾਲਾਂ ਕੱਢਣ ਲੱਗ ਪਏ. ਜੇ ਇੱਕ ਪਾਸੇ ਅਸੀਂ ਅਕਾਲ ਪੁਰਖ ਦੀ ਸਿਫਤ ਸਲਾਹ ਕਰਨੀ, ਅਸੀਂ ਸੱਸ ਦੀ ਗਾਲਾਂ ਕੱਢਣੀਆਂ. ਸਤਿ ਸ੍ਰੀ ਅਕਾਲ ਨਾ ਕਿਹੋ, ਸਤਿ ਸ੍ਰੀ ਅਕਾਲ ਪ੍ਰਾਊਡਲੀ ਹੋ ਕੇ ਧਿਆਨ ਲਾ ਕੇ ਵਧੀਆ ਹਿਸਾਬ ਦੇ ਨਾਲ ਤੁਸੀਂ ਕਹਿ ਲਓ, ਠੀਕ ਆ? ਇੱਧਰ ਵੇਖੋ ਜੀ ਸਾਰੇ, ਵਾਹਿਗੁਰੂ. ਬੇਨਤੀ ਹੈ ਜਿਹੜੇ ਵੱਡੇ ਬੱਚੇ ਆ ਤੁਸੀਂ ਪੂਰਾ ਆਪਣਾ ਧਿਆਨ ਦੇ ਦਿਓ, ਫਿਰ ਤਾਂ ਕਰਕੇ ਛੋਟੇ ਬੱਚੇ ਤੁਹਾਡੇ ਤੋਂ ਸਿੱਖਾਂਗੇ, ਠੀਕ ਹੈ ਜੀ? ਤੇ ਜਿਹੜੇ ਛੋਟੇ ਬੱਚੇ ਠੀਕ ਹੈ, ਮੈਂ ਮੰਨਦਾ ਥੋੜਾ ਜਿਹਾ ਹਨਾ ਇੱਧਰ ਉੱਧਰ ਹੈਗੇ ਆ, ਤਾਂ ਹਨਾ ਉਹ ਡਿਸਟਰੈਕਸ਼ਨ ਹੁੰਦੀ ਆ, they get a bit fidgety or something, that's fine. ਜਿਹੜੇ ਛੋਟੇ ਬੱਚੇ ਆ ਉਹ ਐਗਜ਼ੈਂਪਟ ਆ, ਕੋਈ ਗੱਲ ਨਹੀਂ. ਪਰ ਜਿਹੜੇ ਵੱਡੇ ਬੱਚੇ ਆ ਚੌਂਕਰ ਮਾਰੋ, ਲੱਕ ਸਿੱਧਾ ਰੱਖ ਲਓ ਤੇ ਚੌਂਕਰ ਦਾ ਅਭਿਆਸ ਕਰੋ. ਖਾਸ ਤੌਰ ਤੇ ਆਪਣੇ ਗੱਤਕੇ ਬੱਚੇ ਚੌਂਕੜਾ ਦੀ ਅਭਿਆਸ ਕਰੋ. ਨਿਰਭੈ ਸਿੰਘ, ਜੇ ਜਗ੍ਹਾ ਹੈ ਨਹੀਂ ਜਗ੍ਹਾ ਬਣਾਓ, ਚੌਂਕੜਾ ਬਹੁਤ ਜ਼ਰੂਰੀ ਆ. ਚਲੋ ਜੀ, who knows, so we obviously have the title up here what we're talking about today. ਅੱਜ ਅਸੀਂ ਤਾਂ ਕੈਂਪ ਰੱਖਿਆ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੰਪੂਰਨਤਾ ਦੀ ਦਿਵਸ ਦੇ ਲੈਕਚਰ ਦੇਣੀ ਆ, ਤੇ ਉਹਦੇ ਉੱਪਰ ਆਪਾਂ ਟੋਕ ਦੇਣਾ. Does anybody understand what ਸੰਪੂਰਨਤਾ ਦਿਵਸ might mean? Any hands? ਆਪਾਂ ਥੋੜਾ ਜਿਹਾ ਵਿੰਡੋ ਖੋਲ ਸਕਦੇ, ਥੋੜਾ ਜਿਹਾ ਗਰਮੀ. ਉਹ ਏਸੀ ਬੰਦ ਹੋ ਗਿਆ, ਮੈਂ ਏਸੀ ਔਨ ਕਰਾਂ. ਠੀਕ ਹੈ ਜੀ. ਤੇ does anybody know what ਸੰਪੂਰਨਤਾ ਦਿਵਸ might mean? ਇਹਦਾ ਮਤਲਬ ਕੀ ਆ ਸੰਪੂਰਨਤਾ? So what does ਦਿਵਸ mean? We know what ਦਿਵਸ might mean, yeah? Anyone know what ਦਿਵਸ means? Gurpurb ਦਿਵਸ means day, a certain celebration. What does ਸੰਪੂਰਨਤਾ mean then? No hands? Yes? Completion. ਸੰਪੂਰਨਤਾ, ਪੂਰਨ ਹੋ ਗਿਆ. Not just ਪੂਰਨ, ਸੰਪੂਰਨ ਹੋ ਗਿਆ. Full completed. ਠੀਕ ਹੈ? So ਅੱਜ ਅਸੀਂ what's the name of our current gurus? Our current ਜਿਹੜੇ ਸਾਨੂੰ ਇਸ ਵੇਲੇ ਤਖਤ ਤੇ ਬਰਾਜਮਾਨ ਆ, ਜਿਹੜੀ ਗੁਰੂ ਗੱਦੀ ਦਿੱਤੀ ਹੋਈ ਆ, ਇਹ ਗੁਰੂ ਸਾਹਿਬ ਦਾ ਨਾਂ ਕੀ ਹੈਗਾ? ਹਾਂਜੀ ਹਾਂਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ. ਸਾਰੇ ਗੁਰੂ ਸਾਹਿਬ ਦਾ ਨਾਮ ਲੈ ਲਓ. ਸ੍ਰੀ ਗੁਰੂ ਗ੍ਰੰਥ ਸਾਹਿਬ ਜੀ. ਇਕੱਠੇ ਫਿਰ ਦੁਬਾਰਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ. ਇੱਕ ਹੋਰ ਵਾਰੀ, ਸ੍ਰੀ ਗੁਰੂ ਗ੍ਰੰਥ ਸਾਹਿਬ. ਗੁਰੂ ਸਾਹਿਬ ਦਾ ਨਾਮ ਲੈਣਾ ਬਹੁਤ ਵੱਡੀ ਗੱਲ ਹੈ, ਬਹੁਤ ਉੱਤਮ ਵਾਲੀ ਚੀਜ਼ ਆ, ਠੀਕ ਹੈ? ਗੁਰੂ ਸਾਹਿਬ ਗੁਰਬਾਣੀ ਵਿੱਚ ਸਾਨੂੰ ਦੱਸ ਰਿਹਾ, ਜਿਹੜੇ ਗੁਰੂ ਸਾਹਿਬ ਨੂੰ ਤਨ ਕਰਦੇ ਆ ਉਹ ਵੀ ਤਨ ਹੁੰਦੇ ਆ, ਜਿਹੜੀ ਗੁਰੂ ਸਾਹਿਬ ਨੂੰ ਸਿਫਤ ਸਲਾਹ ਕਰਦੇ ਆ ਉਹ ਵੀ ਉੱਚੇ ਹੁੰਦੇ ਆ, ਗੁਰਸਿੱਖ, ਠੀਕ ਆ? ਸੇ ਗੁਰਸਿੱਖ ਧੰਨ ਧੰਨ ਹੈ. ਤੇ ਗੁਰੂ ਸਾਹਿਬ ਗੁਰਸਿੱਖਾਂ ਦੀ ਵੀ ਸਿਫਤ ਕੀਤੀ ਆ ਕਿ ਜੇ ਗੁਰੂ ਸਾਹਿਬ ਨੂੰ ਤਨ ਕਹਿੰਦੇ ਆ, ਜਿਹੜੇ ਗੁਰੂ ਸਾਹਿਬ ਦੀ ਸਿਫਤ ਸਲਾਹ ਕਰਦੇ, ਜਿਹੜੀ ਗੁਰੂ ਸਾਹਿਬ ਦੇ ਈਵਨ ਉਹਦੇ ਨਾਂ ਵੀ ਲੈਂਦੇ ਆ, ਉਹ ਵੀ ਤਨ ਹੈ, ਠੀਕ ਆ?
Tan means blessed, ਉੱਚਾ, really high, ਠੀਕ ਆ, ਉਹਦੇ ਭਾਗ ਵੱਡੇ ਆ, ਠੀਕ ਆ ਜੀ. So we're talking about the Sampurna Divas of Sri Guru Granth Sahib Ji, when Sri Guru Granth Sahib Ji was completely compiled entirely in a complete and Purn form, ਠੀਕ ਆ, and ਉਸ ਤੋਂ ਬਾਅਦ ਹੌਲੀ ਹੌਲੀ ਫਿਰ Guru Granth Sahib was given the Guru Gaddi, which we'll get into that after. Okay. So what happened first around the 5th Guru's Sama, and I'm going to make this interactive, so I want you guys to give me responses as well. What was the 5th Guru's name? Panjava Pacha the na ki hai? I'm going to choose new people. Hanji. Very good. Shabash. Guru Arjan Dev Ji. Okay. Sri Guru Arjan Dev Ji compiled the first Granth, which was named Adi Granth. ठीक है जी. You could say it was like a first form of Sri Guru Granth Sahib Ji before Sri Guru Granth Sahib Ji was its complete form. If that making sense. So a Granth was made very early on, and it was compiled by Sri Guru Arjan Dev Ji. Okay. And this is the painting. ਜਦੋਂ ਵੀ ਅਸੀਂ ਕੋਈ ਫੋਟੋ ਪਿਕਚਰ ਦੇਖ ਰਿਹਾ, ਸਾਨੂੰ ਹਾਂ ਇਹ ਵਧੀਆ ਪਿਕਚਰ, ਕੁਝ ਗੁਰਸਿੱਖ ਕਹਿੰਦੇ ਆ ਕਿ ਇਹ ਪਿਕਚਰ ਨਹੀਂ ਲਾਉਣਾ ਚਾਹੀਦਾ, ਇਹ ਐਕਚੁਅਲੀ ਗੁਰੂ ਸਾਹਿਬ ਦੀ ਦਰਸ਼ਨ ਨਹੀਂ ਸੀ. ਉਹਦੀ ਵਿਚਾਰ ਠੀਕ ਹੈ, ਉਹ ਇੱਕ ਪਾਸੇ ਸਹੀ ਆ, ਕਿਉਂ ਕਰਕੇ ਇਹ ਅਸਲੀ ਗੁਰੂ ਸਾਹਿਬ ਦੇ ਦਰਸ਼ਨ ਨਹੀਂ ਸੀ. ਪਰ ਮੇਰੇ ਹਿਸਾਬ ਦੇ ਨਾਲ ਜੋ ਅਸੀਂ ਬੱਚੇ ਸੀਗੇ, ਜੋ ਅਸੀਂ ਬੱਚੇ ਨੂੰ ਇੱਕ ਵਧੀਆ ਪਿਕਚਰ ਦੇਣੀ ਆ ਕਿ ਉਹਦੀ ਇੰਸਪੀਰੇਸ਼ਨ ਹੋਵੇ, ਕੁਛ ਸਿੱਖਣ ਨੂੰ ਮਿਲ ਜਾਂਦੇ ਆ. These photos are good because they can imagine and it helps them understand ਕਿ ਉਹ ਕਿਹੋ ਜਿਹੇ ਸਮਾਂ ਸੀ, ਗੁਰੂ ਸਾਹਿਬ ਕਿਹੋ ਜਿਹੇ ਲੱਗਦੇ ਸੀਗੇ, ਕਿ what was happening at that time. So ਸਾਨੂੰ ਵੀ ਇੱਧਰ ਬੇਨਤੀ ਹੈ ਜੀ ਕਿ can I have all eyes at the front, ਠੀਕ ਆ, nobody looking down to the side, bored, oh I'm tired, oh my gosh, ਠੀਕ ਆ. ਉਹਨੂੰ ਸਾਰੇ ਖਾ ਲਿਆ. There's only 1 hour lecture and you guys will get some activities after as well, okay? So ਬੇਨਤੀ ਹੈ ਜੀ all of you ਪੂਰਾ ਧਿਆਨ ਇੱਧਰ all ਬੱਚੇ ਦਾ ਸਿਰਿੰਗ, ਠੀਕ ਆ. So pictures are good in that sense, but we should always understand that that wasn't exactly how Guru Sahib looked like. That wasn't exactly Guru Sahib's darshan, because we don't know that. ਅਸੀਂ ਸੀਗੇ ਨਹੀਂ ਉੱਥੇ, ਠੀਕ ਹੈ ਜੀ. But this is a painting depicted of Sri Guru Arjan Dev Ji, and the Adi Granth was written by, ਲਿਖਿਆ ਸੀਗਾ by ਭਾਈ ਗੁਰਦਾਸ ਜੀ. ਭਾਈ ਗੁਰਦਾਸ ਜੀ ਬਹੁਤ ਹੀ ਵੱਡੇ ਗੁਰਸਿੱਖ ਸੀਗੇ ਗੁਰੂ ਅਰਜਨ ਸਾਹਿਬ ਜੀ ਦੇ ਵੇਲੇ ਵੀ, ਠੀਕ ਹੈ. ਇਹ ਬਹੁਤ ਵੱਡੇ ਗੁਰਸਿੱਖ ਸੀ, ਬਹੁਤ ਹੀ ਵੱਡੇ ਗੁਰਸਿੱਖ. ਉਹ ਇੰਨੇ ਵੱਡੇ ਗੁਰਸਿੱਖ ਸੀਗੇ ਕਿ ਭਾਈ ਗੁਰਦਾਸ ਜੀ ਆਪ ਗੁਰਬਾਣੀ ਲਿਖਦੇ ਸੀਗੇ, ਤੇ ਗੁਰੂ ਅਰਜਨ ਦੇਵ ਜੀ ਭਾਈ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਭਾਈ ਸਾਹਿਬ ਜੀ ਅਸੀਂ ਤੁਹਾਡੀ ਗੁਰਬਾਣੀ ਆਦਿ ਗ੍ਰੰਥ ਵਿੱਚ ਪੇਸ਼ ਕਰਨਾ ਚਾਹੁੰਦੇ ਹਾਂ. We want to compile your Gurbani that you've written, your Sift Salah, your poems, your hymns, your shabads about Akal Purkh. We want to put those Baniya in Adi Granth. And in the lecture before, Sukhdev Ji mentioned something about Nimrata. What does Nimrata mean again? Come on guys, you guys should know this. Spidey told you, I heard it, I was over there. You guys are listening. What does Nimrata mean? Come on. Nimrata. I'll show you. Nimrata. That's an action. What does it mean? No. What is Nimrata? Humble. Yes, being humble, being low. ਆਪਣਾ ਆਪ ਨੂੰ ਸੋਚਣਾ ਕਿ ਮੈਂ ਵੱਡਾ ਨਹੀਂ ਹੈਗਾ, ਮੈਂ ਛੋਟਾ ਹੈ, ਮੈਨੂੰ ਕੁਝ ਨਹੀਂ ਪਤਾ, ਤੁਸੀਂ ਮੇਰੇ ਤੋਂ ਵੱਡੇ ਆ, ਠੀਕ ਆ. ਰਿਸਪੈਕਟਫੁਲ ਆਫ ਐਵਰੀਬਾਡੀ ਐਲਸ, ਭਾਵੇਂ ਜਿਹੜੇ ਤੁਹਾਡੇ ਸਾਹਮਣੇ ਆ, ਭਾਵੇਂ ਤੁਹਾਡੇ ਤੋਂ ਛੋਟੇ ਆ ਉਮਰ ਮੁਤਾਬਕ, even if they're your son or your nephew or your niece, ਠੀਕ ਆ. always putting yourself lower, ਕਿ ਤੁਸੀਂ ਵੱਡੇ ਆ. ਭਾਈ ਗੁਰਦਾਸ ਜੀ ਦੇ ਇੰਨੀ ਨਿਮਰਤਾ ਸੀ ਕਿ ਜਦੋਂ ਗੁਰੂ ਸਾਹਿਬ ਤੋਂ ਹੁਕਮ ਹੀ ਕੀਤਾ ਕਿ ਭਾਈ ਸਾਹਿਬ ਤੁਸੀਂ ਅਸੀਂ ਤੁਹਾਡੀ ਗੁਰਬਾਣੀ ਆਦਿ ਗ੍ਰੰਥ ਵਿੱਚ ਪੇਸ਼ ਕਰਨਾ ਚਾਹੁੰਦੇ ਆ, ਭਾਈ ਗੁਰਦਾਸ ਜੀ ਬੇਨਤੀ ਹੱਥ ਜੋੜ ਕੇ ਕਹਿੰਦੇ ਸੀ ਕਿ ਨਹੀਂ, ਅਸੀਂ ਲਾਇਕ ਨਹੀਂ ਹੈਗੇ, ਅਸੀਂ ਇੰਨੇ ਵੱਡੇ ਨਹੀਂ ਹੈਗੇ, ਤੇ ਬੇਨਤੀ ਆ ਕਿ ਸਾਡੀ ਗੁਰਬਾਣੀ ਜੋ ਅਸੀਂ ਲਿਖਿਆ ਸੀਗਾ ਉਹ ਅਸੀਂ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਪ੍ਰਕਾਸ਼ ਕਰ ਸਕਦੇ. ਇੰਨੀ ਬੇਨਤੀ ਸੀ ਕਿ ਉਹ ਆਪਣਾ ਆਪ ਨੂੰ ਸੋਚਦੇ ਸੀ ਕਿ ਨਹੀਂ, ਉਹ ਬੇਨਤੀ ਗੁਰੂ ਸਾਹਿਬ ਵਾਪਸ ਬੇਨਤੀ ਕੀਤੀ ਸੀ ਕਿ I don't want to put it in ਆਦਿ ਗ੍ਰੰਥ because I don't feel I'm high enough. And when we read ਭਾਈ ਸਾਹਿਬ ਦੀ ਬਾਣੀ, ਹਾਏ ਉੱਤਮਾਂ ਦੀ ਗੱਲ ਹੈ, ਬਹੁਤ ਉੱਚੀਆਂ ਗੱਲਾਂ, ਉੱਚੀਆਂ ਵਸਦੀਆਂ ਗੱਲਾਂ, ਠੀਕ ਹੈ ਜੀ. So Bhai Gurdas Ji was the one who wrote each and every akhar of Sri Guru Granth Sahib Ji, Adi Granth, original Prakash, and Guru Arjan Dev Ji by Kant, ठीक है, so off by memory, recited all of the Gurbani, ठीक है जी. हौली after ਜਦੋਂ ਛੇਵੀਂ ਪਾਤਸ਼ਾਹ ਗੁਰਗੱਦੀ ਮਿਲੀ ਸੀ, who is the 6th Guru? Come on guys, you should know your 10 Gurus. 10 ਗੁਰਾਂ ਦਾ ਨਾਂ ਕੀ ਸੀ? Who is the 6th Guru? ਛੇਵੀਂ ਪਾਤਸ਼ਾਹ, ਹਾਂਜੀ. Very good, shabash. What's your name? Very good, shabash, very good. Sri Guru Hargobind Sahib Ji. In the summer of Sri Guru Hargobind Sahib Ji, Bhai Gurdas Ji added a Bani which is called Asadivar. ठीक है जी? And Asadivar, and it's a Bani that's supposed to be sung in the early morning hours of the day.
from in Darbar Sahib they read it, they started reading it at 4 a.m. ठीक है सवेरे 4 बजे शुरू कर दिया and it should finish around when the suraj is coming out, so around that 6:30 time. ठीक है ਕੁਝ ਸਿੰਘ 2 ਵਜੇ ਵੀ ਸ਼ੁਰੂ ਕਰ ਲੈਂਦੇ, ਕੁਝ ਸਿੰਘ 12 ਵਜੇ ਵੀ ਸ਼ੁਰੂ ਕਰ ਲੈਂਦੇ, so ਜਦੋਂ ਵੀ ਦਿਨ ਚੜ੍ਹਦਾ ਤੜਕੇ early in the morning, that's when the Bani is written. So Bhai Gurdas ji added Asa Diva. ठीक है जी, and that was after Guru Arjan Dev Ji's time. ठीक है, so I will get to this point later on. ठीक है, but actually we'll cover it now. So Adi Granth was a original compilation of Guru Granth Sahib, and holi when Guru Gobind Singh Ji got the Gurgadi, he made the Sampurnta compilation Granth of Shri Guru Granth Sahib Ji. ठीक है, we'll go into that bit more detail how and when, but just for information, and these are things that we should all know. Okay, Shri Guru Gobind Singh Ji added the 9th Paatshah. Who is the 9th Paatshah? Nomi Guru Sahib da na ki hega? New hands. हाँ जी, Shri Guru Tegh Bahadur Sahib. ठीक है जी, इधर देखो, वाहिगुरु वाहिगुरु. Wait, पहली बेनती सी कि can I have all students' eyes at the front. ठीक है, अखंड मलाप बख्शो, so then I know you guys are being interactive, I know you guys are concentrating, and I know you guys are learning. Okay, ये कोई लेक्चर नहीं हैगा, I'm not giving a lecture, ये विचार है, मैं ਤੁਹਾਡੇ ਤੋਂ ਸਿੱਖਣਾ, ਤੁਸੀਂ ਮੇਰੇ ਤੋਂ ਸਿੱਖਣਾ. ਠੀਕ ਹੈ ਜੀ, ਮੈਂ ਤੁਹਾਡੇ ਤੋਂ ਵੱਡਾ ਨਹੀਂ ਹੈਗਾ. Okay, so Shri Guru Tegh Bahadur Sahib Ji, Guru Gobind Singh Ji. Who was Guru Tegh Bahadur Sahib Ji to Guru Gobind Singh? Does anybody know the relationship there? Very good, shabash, good answer. ठीक है, Shri Guru Tegh Bahadur Sahib Ji Guru Gobind Singh Ji ਦੇ ਪਿਤਾ ਜੀ ਸੀਗੇ. ਠੀਕ ਹੈ ਜੀ, so Guru Gobind Singh added Guru Tegh Bahadur Ji's Gurbani into Guru Granth Sahib, and in total, in the current Guru Granth Sahib we have now, does anybody know which Guru Sahib's Bani are in Guru Granth Sahib? Aside from the Nomi Pacha, which other Gurus' Gurbaniya are inside Guru Granth Sahib? So we have 10 Gurus in total. So out of those 10 Gurus, which Gurus' Gurbaniya are inside Shri Guru Granth Sahib? Hanji. Guru Angad Dev Ji. Yes, Guru Angad Dev Ji in there. Shri Guru Nanak Dev Ji. Guru Nanak Dev Ji. Guru Nanak Dev Ji, Guru Angad Dev Ji. Who else? Apne vade jane. Hello. Guru Nanak Dev Ji, Guru Angad Dev Ji. Who else's Gurbani is inside Guru Granth Sahib? What you bol Hanji? ठीक है, you got Guru Arjan Dev Ji. Hanji. And we'll fill in the rest. Guru Amar Das Ji, Guru Ram Das Ji. The first 5 Gurus from Guru Nanak Dev Ji, Guru Angad Dev Ji, Guru Amar Das Ji, Guru Ram Das Ji, Guru Arjan Dev Ji. All of their Baniya are in Guru Granth Sahib currently. Jiri ਸਾਡੇ ਕੋਲ Guru Gaddi ਮਿਲੀ ਆ, the current Guru Granth Sahib. ਪਹਿਲੇ 5ਵੇਂ ਪਾਤਸ਼ਾਹ, and then it's Guru Tegh Bahadur Sahib Ji. So Guru Hargobind Sahib Ji, Guru Har Rai Sahib Ji, Guru Harkrishan Sahib Ji, they don't have any Baniya in Guru Granth Sahib. And Guru Gobind Singh Ji has Dasam Granth. That's a different Granth. ठीक है? So Guru Tegh Bahadur Sahib. So in total 6 Gurus have Gurbaniya in Guru Granth Sahib. Okay? ਉਹਦੇ ਨਾਲ ਵੀ 15 ਭਗਤਾਂ ਦੀ ਬਾਣੀ ਵੀ ਹੈਗੀ ਆ. ਭਗਤ ਸੈਂਝ ਜੀ, ਭਗਤ ਤੰਨਾ, ਭਗਤ ਕਬੀਰ ਜੀ, ਭਗਤ ਫਰੀਦ ਜੀ, ਭਗਤ ਨਾਮਦੇਵ, ਭਗਤ ਲੋਚਨ. ਠੀਕ ਆ? I don't remember all of the names, sorry, but those are some of the ones that come to my mind. ਠੀਕ ਆ? So ਭਗਤਾਂ ਦੀ ਬਾਣੀ. Bhagat sige, these were Bhagats in the times of Guru Sahib and before, and some after as well. Not after Guru Gobind Singh, but during the summer of our 10 Gurus. ਤੇ Bhagat sige, ਉਹ ਕੁਝ ਭਗਤ ਵੀ ਦੂਜੇ ਧਰਮ ਤੋਂ ਵੀ ਸੀਗੇ, ਮੁਸਲਮਾਨ ਵੀ ਸੀਗੇ, ਹਿੰਦੂ ਵੀ ਸੀਗੇ, ਦੂਜੇ ਕਾਸਟ ਤੋਂ, ਹਨਾ, ਸਾਰੇ ਸਿੱਖ ਨਹੀਂ ਸੀਗੇ. ਤੇ ਉਹ ਇੰਨੀ ਉੱਚੀ ਅਵਸਥਾ ਤੇ ਪਹੁੰਚ ਗਏ ਸੀਗੇ ਕਿ ਗੁਰੂ ਸਾਹਿਬ ਉਹਦੀ ਗੁਰਬਾਣੀ ਵੀ ਮੰਨਦੇ ਸੀਗੇ, ਕਿ ਉਹਦੀ ਅਵਸਥਾ ਇੰਨੀ ਉੱਚੀ ਆਈ ਸੀ, ਇੰਨੀ ਉੱਚੀ ਪਹੁੰਚ ਗਏ ਸੀਗੇ ਕਿ ਉਹਦੀ ਸੋਝੀ, ਉਹਦੀ ਬ੍ਰਹਮ ਗਿਆਨ, ਉਹਦੀ ਅੰਡਰਸਟੈਂਡਿੰਗ, ਉਹਦੀ ਬੋਲੀ ਤੋਂ ਉਹਦੀ ਜੀਵਨ ਵੀ ਸਾਰੇ ਗੁਰਬਾਣੀ ਦੇ ਨਾਲ ਰਿਲੇਟਡ ਸੀਗੇ, ਕਿ ਜਿਹੜੀ ਉਹਦੇ ਮੈਸੇਜ ਮਿਲਦੇ ਸੀਗੇ ਅਕਾਲ ਪੁਰਖ ਤੋਂ, ਸੇਮ ਮੈਸੇਜ ਗੁਰੂ ਸਾਹਿਬ ਵੀ ਮਿਲਦੇ ਸੀਗੇ. ਤਾਂ ਕਰਕੇ ਗੁਰੂ ਸਾਹਿਬ ਨੂੰ ਕੁਝ ਬਾਣੀਆਂ ਉਸ ਭਗਤਾਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪ੍ਰਕਾਸ਼ ਕੀਤਾ ਸੀਗਾ. ਠੀਕ ਹੈ ਜੀ? Am I making sense? ਹਾਂਜੀ, what did I say? You weren't listening. Oh no, you can tell me what I just said. ਹਾਂਜੀ ਵੀਰ ਜੀ. ਮਤਲਬ ਕਿ 15 ਭਗਤਾਂ ਦੀਆਂ ਬਾਣੀਆਂ ਹੈਗੀਆਂ ਨੇ, ਉਹ ਫਿਰ ਉਹਨਾਂ ਨੇ ਲੈਂਗੁਏਜ ਮੇ ਵੀ ਡਿਫਰੈਂਟ ਹੋ ਕੇ ਟ੍ਰਾਂਸਲੇਟ ਕੀਤਾ ਫਿਰ ਉਹਨੂੰ. ਵਧੀਆ ਕੁਐਸਚਨ ਆ. ਕੁਝ ਬਾਣੀਆਂ ਉਸ ਲੈਂਗੁਏਜ ਵਿੱਚ ਪ੍ਰਕਾਸ਼ ਕੀਤਾ ਸੀਗਾ, ਤੇ ਮੈਨੂੰ ਲੱਗਦਾ ਵੀ ਕਿ ਸ਼ਾਇਦ ਕੁਝ ਬਾਣੀਆਂ ਵੀ ਵੱਖਰੇ ਭਾਸ਼ਾ ਵਿੱਚ ਸੀਗੇ ਤੇ ਸ਼ਾਇਦ ਗੁਰੂ ਸਾਹਿਬ ਨੇ ਟ੍ਰਾਂਸਲੇਟ ਕੀਤਾ, ਬਿਕੋਜ਼ ਐਗਜ਼ੈਕਟਲੀ ਜਿਹੜੇ original ਸਕ੍ਰਿਪਟ ਸੀਗੇ, ਸਪੋਜ਼ ਕਰੋ ਭਗਤ ਕਬੀਰ ਜੀ ਤੋਂ, ਉਹ ਮੈਂ ਕਦੇ ਸ਼ਾਇਦ ਦੇਖਿਆ ਨਹੀਂ, ਨਾ ਮੈਂ ਕਦੇ ਵਿਚਾਰ ਨਹੀਂ ਕੀਤਾ. We only have the current
ਜਿਹਦੇ ਕੋਲ ਸਾਡੇ ਕੋਲ ਇਸ ਵੇਲੇ ਗੁਰਬਾਣੀ ਆ? ਇਹ ਵਧੀਆ ਕੁਐਸਚਨ, ਮੈਨੂੰ ਆਪ ਖੋਜ ਕਰਨਾ ਚਾਹੀਦਾ, ਪਰ ਮੈਨੂੰ ਲੱਗਦਾ ਕਿ ਅੱਧਾ ਤਾਂ ਸ਼ਾਇਦ ਹੋ ਸਕਦਾ। ਉਹ ਵੀ ਪਾਛੇ ਵੀ ਵੱਖਰੇ ਸੀਗੇ, ਪਰ ਗੁਰੂ ਨਾਨਕ ਦੇਵ ਜੀ ਤੇ ਕੁਝ ਹੋਰ ਗੁਰੂ ਸਾਹਿਬ ਨੇ ਵੀ ਉਹ ਇਕੱਲੇ ਗੁਰਮੁਖੀ ਤੇ ਪੰਜਾਬੀ ਵਿੱਚ ਗੁਰਬਾਣੀ ਨਹੀਂ ਲਿਖੀ ਸੀ। ਹੁਣ ਗੁਰਬਾਣੀ ਦੇ ਵਿੱਚ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੜੇ ਵੱਖਰੇ ਮਹਿੰਗੇ ਬਾਣੀਆਂ ਹੈਗੀਆਂ। ਸੋ ਗੁਰੂ ਸਾਹਿਬ ਇਜ਼ ਆਲਸੋ ਮਿਕਸਡ ਸੰਸਕ੍ਰਿਤ, ਉਰਦੂ, ਫਾਰਸੀ ਐਂਡ ਗੁਰਮੁਖੀ। These four languages in Gurmukhi and Gurbani as well. So it's a bit of a mix. ਤੇ ਤਾਂ ਕਰਕੇ ਸੰਥਿਆ ਬਹੁਤ ਜ਼ਰੂਰੀ ਆ, ਤਾਂ ਆਪਾਂ ਸਿੱਖ ਸਕਦੇ ਕਿ ਅਸੀਂ ਗੁਰਬਾਣੀ ਕਿਵੇਂ ਪੜ੍ਹਨੀ। ਠੀਕ ਹੈ ਜੀ। ਤੇ ਇਨ ਗੁਰੂ ਗ੍ਰੰਥ ਸਾਹਿਬ 1430 ਅੰਗ ਹੈਗੇ। So what is an ਅੰਗ? You know what an ਅੰਗ means? ਹਾਂਜੀ, limb, very good. That's the correct answer. In terms of Guru Granth Sahib Ji's deed and ਸਰੂਪ, ਜੋ ਅਸੀਂ ਅੰਗ ਕਹਿੰਦੇ ਆ ਕਿ ਅੰਗ ਖੋਲੋ, ਕਿਹੜੇ ਅੰਗ ਸੀਗੇ, ਕਿਹੜੇ ਅੰਗ ਤੇ ਗੁਰਬਾਣੀ ਲਿਖੀ ਸੀ। ਠੀਕ ਹੈ। What is ਅੰਗ referring to in terms of Guru Granth Sahib Ji's ਸਰੂਪ? ਹਾਂਜੀ, close, more specific. Very good. So the translation is page. but ਆਪਾਂ ਇਹ ਹੁਣ ਸਿੱਖ ਲਓ ਬੱਚੇ, ਆਪਾਂ ਕਦੇ ਪੇਜ ਨਹੀਂ ਕਹਿਣਾ, ਕਦੇ ਵੀ ਨਹੀਂ, ਕਦੇ ਪੇਜ ਨਹੀਂ ਕਹਿਣਾ। what page was that on? or open Guru Sahib's pages, ਨਹੀਂ, ਹਮੇਸ਼ਾ ਅੰਗ ਕਹਿਣਾ। because we always believe ਕਿ ਗੁਰੂ ਸਾਹਿਬ is living, is a living ਗੁਰੂ। ਇਹ ਜੋਤ ਜੱਗੀ ਆ, ਗੁਰੂ ਸਾਹਿਬ ਜਾਗਦੇ ਆ। ਗੁਰੂ ਸਾਹਿਬ ਕੋਈ ਆਮ ਕਿਤਾਬ ਨਹੀਂ ਹੈਗਾ। ਠੀਕ ਆ। it's not even a ਗ੍ਰੰਥ, it is ਅਕਾਲ ਪੁਰਖ। ਉਹਦੀ ਜੋਤ ਹੈ ਤੇ ਉਹ ਜਾਗਦਾ ਆ, ਬੋਲਦੇ ਵੀ ਆ, ਵਿਚਾਰਦੇ ਵੀ ਆ, ਸਾਨੂੰ ਸਿਖਾਉਂਦੇ ਵੀ ਆ। ਠੀਕ ਆ। ਅਸੀਂ ਉਹਨਾਂ ਤੋਂ ਸਿੱਖਦੇ ਆ, ਉਪਦੇਸ਼ ਦਿੰਦੇ ਆ। ਠੀਕ ਆ। ਤੁਸੀਂ ਕੋਈ ਵੀ, ਤੁਹਾਡੇ ਕੋਲ ਮਨ ਵਿੱਚ ਕੋਈ ਸਵਾਲ ਹੈਗਾ, ਤੁਸੀਂ ਗੁਰੂ ਸਾਹਿਬ ਕੋਲ ਜਾ ਸਕਦੇ, ਪੁੱਛ ਸਕਦੇ, ਗੁਰੂ ਸਾਹਿਬ ਮੇਰਾ ਇਹ ਸਵਾਲ ਆ। ਤੁਹਾਨੂੰ ਐਕਚੁਅਲੀ ਬੋਲਣ ਦਾ ਲੋੜ ਨਹੀਂ ਆ। ਬਿਨ ਬੋਲਿਆ ਸਭ ਕੁਝ ਜਾਣਦਾ, ਇਹ ਪੰਕਤੀਆਂ ਆਉਂਦੀਆਂ ਗੁਰਬਾਣੀ ਵਿੱਚ। ਬਿਨ ਬੋਲਿਆ, ਤੁਸੀਂ ਬਿਨਾਂ ਬੋਲਣ ਤੋਂ ਸਭ ਕੁਝ ਜਾਣਦੇ। ਉਸ ਗੁਰੂ ਸਾਹਿਬ ਤੁਹਾਡੀ ਸਾਰੀਆਂ ਗੱਲਾਂ ਜਾਣਦੇ। ਇੰਨੇ ਪ੍ਰਤੱਖ ਗੁਰੂ ਆ, ਇੰਨੇ ਸਮਰੱਥ ਗੁਰੂ ਆ। So what that means is that Guru Sahib, without you saying anything, you could stand in front of Guru Sahib, in your mind think, Guru Sahib, I'm going through so much pain, or Guru Sahib, I want to pass my exam, or Guru Sahib, help me with my family, or my mom's sick, or something that you want help with. You don't even have to say the words. Man ਵਿੱਚ ਤੁਸੀਂ ਵਿਚਾਰੋ ਤੇ ਪ੍ਰਤੱਖ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਤਾ ਹੋਵੇ। ਇੰਨੇ ਸਮਰੱਥ ਗੁਰੂ ਆ। ਠੀਕ ਆ। ਇਸੇ ਕਰਕੇ ਆਪਾਂ ਕਦੇ ਪੇਜ ਨਹੀਂ ਕਹਿਣਾ, ਹਮੇਸ਼ਾ ਅੰਗ ਕਹਿਣਾ। ਇੱਧਰ ਵੇਖੋ ਜੀ ਸਾਰੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। Okay, so first quick lesson. ਕਦੇ ਪੇਜ ਨਹੀਂ ਕਹਿਣਾ, ਅੰਗ ਕਹਿਣਾ। Okay, so 1430 ਅੰਗ ਹੈਗੇ ਆ, and everything in Sri Guru Granth Sahib is linked to ਰਾਗ। ਠੀਕ ਆ। ਰਾਗ is a style of ਕੀਰਤਨ। ਠੀਕ ਆ, ਕਿ ਆਪਾਂ ਐਕਚੁਅਲੀ ਕਿਵੇਂ ਗੁਰਬਾਣੀ ਗਾਉਣਾ। ਤੇ ਗੁਰਸਿੱਖ, ਇਹ ਪ੍ਰਾਤਨ ਗੁਰਸਿੱਖ ਇਹ ਵਿਚਾਰ ਕਰਦੇ ਸੀਗੇ ਕਿ ਜਿਹੜੀ ਗੁਰਬਾਣੀ ਆ ਉਹ ਪੜ੍ਹਨਾ ਨਹੀਂ ਹੈਗਾ, ਵਿਚਾਰਨਾ ਨਹੀਂ ਹੈਗਾ, ਲਿਖਣਾ ਵੀ ਨਹੀਂ ਹੈਗਾ। ਸ਼ੁਰੂ ਤੋਂ ਗੁਰੂ ਨਾਨਕ ਦੇਵ ਜੀ ਗਾਇਆ ਸੀ, ਕੀਰਤਨ ਹੀ ਗਾਇਆ। ਜਿਹੜੀ ਗੁਰਬਾਣੀ ਦੀ ਐਕਚੁਅਲ ਫਾਰਮ ਹੈ ਉਹ ਕੀਰਤਨ ਸਰੂਪ ਵਿੱਚ ਹੈ ਨਾ। ਯੈਸ, ਬਾਅਦ ਚੋਂ ਅਸੀਂ ਵਿਚਾਰ ਕਰ ਸਕਦੇ, ਅਸੀਂ ਲਿਖ ਸਕਦੇ, ਅਸੀਂ ਪੜ੍ਹ ਸਕਦੇ ਹਾਂ, ਸੰਥਿਆ ਕਰ ਸਕਦੇ। ਸੰਥਿਆ ਕਰਨੀ ਬਹੁਤ ਜ਼ਰੂਰੀ ਆ, ਸਾਰਿਆਂ ਵਾਸਤੇ ਜ਼ਰੂਰੀ ਹੈ, ਮੇਰੇ ਵਾਸਤੇ ਵੀ, ਤੁਹਾਡੇ ਸਾਰਿਆਂ ਵਾਸਤੇ। ਇੱਧਰ ਵੇਖੋ ਜੀ, ਵਾਹਿਗੁਰੂ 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 ਵਾਹਿਗੁਰੂ। ਸੰਥਿਆ ਬਹੁਤ ਜ਼ਰੂਰੀ ਆ। But the original form of Gurbani, any Gurbani, was Guru Nanak Dev Ji sang it. ਠੀਕ ਹੈ। ਇਹ ਗੁਰਬਾਣੀ ਸਾਨੂੰ ਏਦਾਂ ਦੱਸਦੀ ਹੈ ਕਿ ਗੁਰੂ ਸਾਹਿਬ ਨੂੰ ਸਮਾਧੀ ਲਾਈ ਸੀ, ਸੋ ਇਸ ਚੌਂਕੜਾ ਲੱਕ ਸਿੱਧਾ ਸੀਗਾ। ਠੀਕ ਹੈ। ਤੇ ਸੁਰਤੀ ਲੱਗੀ ਸੀ ਅਕਾਲ ਪੁਰਖ ਤੇ। His concentration, his mind, ਠੀਕ ਹੈ, ਉਹਦਾ ਧਿਆਨ, ਠੀਕ ਹੈ, was connected with ਅਕਾਲ ਪੁਰਖ। ਤੇ ਅਕਾਲ ਪੁਰਖ ਨਾ, ਇਹ ਮੇਰੀ ਆਪਣੀ ਗੱਲ ਨਹੀਂ ਹੈ। I'm not just making this up to you. ਇਹ ਗੁਰਬਾਣੀ ਵਿੱਚ ਸਾਨੂੰ ਦੱਸਿਆ ਹੈ। Now I'll tell you where. ਇਹ ਗੁਰਬਾਣੀ tells us how ਗੁਰੂ ਨਾਨਕ ਦੇਵ ਜੀ gave us ਗੁਰਬਾਣੀ। ਗੁਰੂ ਨਾਨਕ ਦੇਵ ਜੀ ਸਮਾਧੀ ਲਾਈ ਸੀ ਤੇ ਉਹਦੀ ਧੁਨੀ ਤੋਂ, ਉਹਦੀ concentration ਤੋਂ, ਉਹਦੀ ਧਿਆਨ ਤੋਂ ਅਕਾਲ ਪੁਰਖ recited ਗੁਰਬਾਣੀ ਵਿੱਚ ਗੁਰੂ ਨਾਨਕ ਦੇਵ ਜੀ। ਅਕਾਲ ਪੁਰਖ spoke, ਗੁਰੂ ਨਾਨਕ ਦੇਵ ਜੀ heard, ਗੁਰੂ ਨਾਨਕ ਦੇਵ ਜੀ spoke and we heard। ਇਹ ਸਾਡਾ ਜੀਵਨ ਹੈ, ਇਹਦੇ ਵਿੱਚ ਸਭ ਕੁਛ ਹੈ। ਗੁਰਬਾਣੀ ਤੋਂ ਇਲਾਵਾ ਸਿੱਖ ਦਾ ਜੀਵਨ ਹੈ ਹੀ ਨਹੀਂ। aside from Gurbani, outside from Gurbani, we have no life. Gurbani is our life. ਠੀਕ ਹੈ। ਤੇ ਪੰਕਤੀ ਜਿਹੜੀ ਆਉਂਦੀ ਆ, ਤੁਰ ਕੀ ਬਾਣੀ ਆਈ ਜਿਨ ਸਗਲੀ ਚਿਤ ਮਟਾਈ, ਤੁਰੋਂ ਤੋਂ ਆਈ ਸੀ। ਤੁਰੋਂ ਤੋਂ ਮਤਲਬ ਟਾਈਮ ਸ਼ੁਰੂ ਹੋਣ ਤੋਂ ਪਹਿਲਾਂ, ਆਦ। ਜਦੋਂ ਆਪਾਂ ਅੱਜ ਵਿਚਾਰ ਕਰਦੇ ਸੀ ਕਿ ਆਦ ਦਾ ਮਤਲਬ ਕੀ ਆ, ਆਦ means before time was even created, ਉਦੋਂ ਅਕਾਲ ਪੁਰਖ ਹੀ ਸ਼ੁਰੂ ਹੋਇਆ। And also before that, ਅਕਾਲ ਪੁਰਖ has no end beginning time, ਉਹ ਬੇਅੰਤ ਹੈ।
Guru Sahib Sunar, Akal Purkh Sunar Gurbani to Guru Nanak Dev Ji. Guru Nanak Dev Ji spoke it to us. And now ਇਹ ਸਾਡਾ ਕੰਮ ਹੈ ਕਿ ਸਾਨੂੰ ਗੁਰਬਾਣੀ ਪੜ੍ਹਨਾ ਚਾਹੀਦਾ ਤੇ ਸਾਰੇ ਦੁਨੀਆ ਨੂੰ ਸੁਣਾਉਣਾ। ਪਹਿਲਾਂ ਆਪ ਪੜ੍ਹਨਾ, ਆਪ ਸਿੱਖਿਆ ਲੈਣੀ, ਪਹਿਲਾਂ ਕਮਾਉਣਾ, ਫਿਰ ਬਾਕੀ ਜਨਾਂ ਨੂੰ ਸੁਣਾਉਣਾ। ਠੀਕ ਹੈ ਜੀ? So everything is linked to rags. And rag about Gurbani is so important. My God, so important. Okay? Extremely important. Sahaj Path karna, Akhand Path karna, or get into these things, we have to understand what rags are. Now, mainu aap keh lo santi taj nahi sikhya. Asi kirtan chola sare kirtan kar lene wajja te. Jehdi asli rag see that was sung in with the Tanti Sad. I'm sure you guys have seen in Darbar Sad have long string instruments. Have you seen that? Like taus, darluba, sarangi, theek hai na, tabla. So that was the original form how Guru Nanak Dev Ji and Guru Arjan Dev Ji and Guru Gobind Singh Ji sang Gurbani. ठीक है? And in Guru Granth Sahib, everything is related to which rag was written. ठीक है? And the rags are based off what type of emotion Guru Sahib was trying to sing to us in. So there's rag Bahagada, oh Barag de rag. ठीक है? There's rag Malar, that's a rag linked to actually this current time, Savan da Mahina. ठीक है? Jira Savan da Mahina ya. Currently now, idhar dekho ji, Vaheguru. Vaheguru. Tija baar nahi kehna. Sidho ke idhar dekho. Vaheguru. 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 So the summer that we're in right now, this August, September time, theek hai? That is actually a mahina called Savan. Theek hai? And it's a mahina of, hanji. जो साहब जो दिया हम separate होई सी। वो थोड़ा गाहां जा होने. Savan da mahina is about spring and me da mahina rain starts to come in these months. And Guru Sahib has linked the rags that he sings to in these months according to the rain coming. Jira rag malar hunda, oh bahut kamal di rag hunda. And when you listen to these types of rags, your emotions inside you start to connect to, okay, what type of message was Guru Sahib talking about? What type of time of the year is it? What type of emotion am I supposed to be feeling? All of these things are linked. Everything is linked. This is why Guru Granth Sahib is the most Puran Sampurn Granth, compilation of any writing ever made and that ever will be. Because har pakhaton, har gal to Guru Sahib ne bade sanskor ke, bade soch ke, bade vichar ke sara ikkatha kita sade waste. ठीक है? We would be fools if we don't begin to read Gurbani. ठीक है जी? So rag is very important to understand. Everything is linked to. Who can explain to me in short what rag is and how does it link to Gurbani based on what we just spoken about? In short. Or what do you guys understand about rag? What does rag mean then? I'll start with that. Anyone? There's no wrong answers. I put my hand up plenty of times and I answer questions and I look like an idiot. So it's okay. We learn. Galti to ਅਸੀਂ ਸਿੱਖਦੇ ਹਾਂ. ਗਲਤੀ ਕਰਕੇ ਤੁਸੀਂ ਸਿੱਖ ਜਾਣਾ. What does rag mean? ਹਾਂਜੀ. Bani. Close. What does rag mean? Hanji? Something you sing. Yes. Yeah, good way of talking about it. Rag is the style in the way you sing it. The way you sing it. Tika? So as I said, there's some different rags for different times. Tika? So the rag is the way it is supposed to be sung. Always remember that. When someone says rag chi kirtan kar lo, tika? When you look at the shabad, there's written at the top, Siri Rag Mahalla Panjama. Tika? Or Bilaval Mahalla Pehla. Tika? Or Sarang Mahalla Panjama. Sarang, these are all the rags. Chonk karo ke bhaijo. Vaheguru ji, chonk. ठीक है? 31 राग, सारंग, मलार, बलाव, कल्याण, आशा, नहीं, आशावी, बसंत हिंडोल, ठीक है? और भी राग है गया, ठीक है? That now come to my mind. These are all different types of rags, okay? So we move on. That's really important, you must understand. These are small facts, remember these. First, we're going to just go over them again. First 6 gurus and Guru Dev Bahadur Sahib Ji's Gurbani are in Guru Granth Sahib. ठीक है? Say that with me. First 6 gurus. My bad. First 5 gurus and Guru Tegh Bahadur is the 6th. First 5 gurus and Guru Tegh Bahadur Sahib. Say again. First 5 gurus and Guru Tegh Bahadur Sahib. These are the gurus Baniya in Guru Granth Sahib. 15 Bhagtan di Baniya. Say it with me. 15 Bhagtan di Baniya. Bhagats were really high spiritual people. ठीक है जी? 31 rags. Say it. 31 rags. Does anybody know the number of 31 in Punjabi? हाँ जी, very good. 31 राग. ठीक है? When you hear 31 राग means 31. ठीक है जी?
36 rag. 1430 angs. Say it. If you want the obviously proper name, say 1430 angs. However, just remember the number. 1430 angs. Let's say Punjabi. 1430. 1430. Uchi bolo, sare bolo. 1430. Angs. Do we say pages or do we say angs? Angs. Very good. These are things I want you guys to leave with today, that you understand, that you know, and that anybody asks you a question. Hanji, mainu pata. 31 rags. 6 Gurus di Baniyan. 15 Bhagtan di Baniyan. Everything's written in rag. Te ang kehna, page nahi kehna. Proudly ho ke kehna hai sada guru a, है ना? ਅਸੀਂ ਹੈ ਨਾ ਬਾਹਰ ਜਾ ਕੇ ਕਿੰਨੇ ਪੜ੍ਹਾਈਆਂ ਆਪਾਂ ਕਰਦੇ ਹਾਂ ਨਾ, ਕੋਈ ਡਾਕਟਰ ਬਣਨਾ, ਕੋਈ ਨਰਸ ਬਣਨਾ, ਕੋਈ ਟੀਚਰ ਬਣਨਾ, ਕੋਈ ਫਿਜ਼ਿਕਸ ਦੀ, ਕੋਈ ਬਿਜ਼ਨਸ ਦੀ। ਪਹਿਲਾਂ ਅਸੀਂ ਆਪ ਪੜ੍ਹਾਈ ਹੈ ਨਾ ਪੱਕਾ ਕਰ ਲਈਏ, ਠੀਕ ਹੈ ਜੀ? ਚਲੋ, let's move on. Okay, how about this? Everybody stand up. Let's get your legs to shake. Come on. Quick 15-second break. Shake your legs out, stretch. Do what you want. Get your body blood rushing. Okay, sit down. 3, 2, 1, sit down. Okay, now sit back up. Stand back up. Stand back up. And stretch again. Let's stretch. Give your blood a good stretch. Blood a good stretch. Okay, jump. Quick, sit down. Quick, sit down. 3, 2, 1. Okay, there. Jagpreet, वापस आओ. वापस आओ. You guys want to stand up one more time? Yeah. Okay, stand one more time. 3, 2. Stretch your legs. मेरी भी नार चढ़ गई तेरा पल हो गया. Okay, चल थले. Very good. हाँ जी. आ रहे. उन्होंने भेजो सारे. कितने लाओ? वाहेगुरु. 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 पोती साहब बैठ गए. वाहेगुरु. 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 I want to say you guys are a really good crowd of kids. You guys are really good. बड़े ध्यान देना सुन रहे हैं. कोई हल्ता नहीं कर रहा, कोई बोलते नहीं है कि very good. Really, really impressed. Out of all the kids that we've spoken about throughout Gataka Khara and our talks and lectures, etc., you guys are really, really well behaved. You guys are really, really good. ठीक है? बड़े शाबाश. बहुत चंगी गल है. ਹੁਣ ਮੈਨੂੰ ਹਨਾ ਮੈਨੂੰ ਹੌਸਲਾ ਮਿਲ ਗਿਆ, ਮੈਨੂੰ ਵੀ ਮਜ਼ਾ ਆ ਰਿਹਾ, ਤੁਹਾਨੂੰ ਵੀ ਮਜ਼ਾ ਆ ਰਿਹਾ. ਇਹ ਵਧੀਆ ਸੈਸ਼ਨ ਹੋ ਰਿਹਾ. It's good. Okay? ਹੁਣ ਸਾਖੀ ਠਾਣ. What does Sakhi mean? Anyone know what Sakhi means? ਹਾਂਜੀ ਉੱਚ ਬੋਲੋ. सच्ची जो है स्टोरी कैसा? हाँ, story कहावत कोई भी है. Something that happened, something an account of something that really asli actually happened. A memory. So usually story कहते हैं. But in English, story sometimes mean a fake story, but this is really actually हो चुका है. ठीक है जी? Okay, साखी आ के एक सिंह सी गुरु गोबिंद सिंह दे वेले. आम सिंह सी, ठीक है, बड़ा प्यारा शारदा भावना वाला सिंह सी. वो बाणी पढ़ रहे सीगे. इधर देखो जी, away for all eyes to get bored. Waheguru. All eyes. Very good. Okay. So एक सिंह बाणी पढ़ रहे सीगे. He was just reading Gurbani, and he came up to this line. Okay, can you guys all see this image? Yeah. Yes. Okay. So what this line says here is करते की मित करता जाने कै जाने गुरसुरा. Okay. And what this translates to is only the Creator Himself knows His own extent. So only Akal Purkh understands His own, not even boundaries, He has none. Only Akal Purkh understands His own creation, His own, see, look at this. Look at, I don't even have words to describe Akal Purkh. Ehi hai, asli hai. Ke asi Akal Purkh kitta baare gal karunga. I don't have words to describe. Ehi hai sikhi. ਅਕਾਲ ਪੁਰਖ ਤਾਂ ਬਿਆਨ ਤੇ ਆ, ਅਸੀਂ ਭੋਲੇ ਸਭਾ ਸਿੱਖਣਾ ਤੇ ਅਸੀਂ ਕੀ ਕਹਿ ਸਕਦੇ ਅਕਾਲ ਪੁਰਖ ਬਾਰੇ. ਇਹੀ ਆ ਕਿ ਮੈਂ ਕੋਈ ਹਨਾ ਛੋਟੇ ਨੇ ਲੈ ਕੇ ਬੱਚਾ ਖੜੇ ਹੋ ਕੇ ਮੈਂ ਕੋਸ਼ਿਸ਼ ਕਰਕੇ ਇਹਦੇ ਬਾਰੇ ਗੱਲ ਕਰਨੀ, ਗੱਲ ਹੁੰਦੀ ਨਹੀਂ ਹੈਗੀ. ਸੋ this is what ਅਕਾਲ ਪੁਰਖ is. ਜਿੱਥੇ ਮੈਂ ਹਨਾ ਅੜ ਜਾਂਦਾ, ਮੈਨੂੰ ਨਹੀਂ ਪਤਾ ਅੱਗੇ ਮੈਂ ਕੀ ਕਹਾਂ. ਇਹੀ ਆ ਸੱਚੀ ਸਿੱਖੀ ਆ ਕਿ ਅਕਾਲ ਪੁਰਖ ਸਾਡੇ ਤੋਂ ਕਿੰਨੇ ਵੱਡੇ ਆ ਤੇ ਅਸੀਂ ਅਣਜਾਣ ਹੋ ਕੇ ਮੈਂ ਕੀ ਕਹਿ ਸਕਦਾ ਅੱਗੇ. ਠੀਕ ਆ, ਕੋਸ਼ਿਸ਼ ਤਾਂ ਕਰਨਾ ਮਹਾਂਤਾਲੋ, ਪਰ ਲਾਈਕ ਗੁਰੂ ਸਾਹਿਬ knows his own, you say worth, value. ठीक है, ये अंतर्जामी है. ओके, ओ जागप्रीत सारे मुंडे वापस भेजो छेती मेरे पास, तू भी जा ले आओ. ठीक है, अपना. So he knows his own extent, his own value, his own uttam, his own height, his own knowledge, and somebody can say his own limits, but Guru Sahib has no limits. So inne vadde hai na, inne byante. So only Akal Purkh knows that.
and he alone knows the brave Guru. ਤੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ only he knows the Guru, Guru Nanak Dev Ji, oh Guru Angad Dev Ji, oh Guru Gobind Singh Ji, oh Guru Granth Sahib. Does that make sense? ठीक है? So that's what that line means. This Singh is reading the part. इधर देखो जी वाहिगुरू, वाहिगुरू, Singh's reading the part, and you're supposed to say कै जाना है गुरसुरा. कै. He reads it and he says कै जाना है गुरसुरा. ठीक है जी? Now what this means is कै then turns into a question. कै जाना है? ओ की जानते? That's what the Singh accidentally अनजान होके है ना अपना गलती सी. Instead of look at the really small noises. That word there says ka. The Singh accidentally read ke. And the original translation means Guru Sahib only knows the Akal Purkh only knows the Guru. And when he says ke, it turns into ke jana Guru Sura. What does the Guru know? What does Akal Purkh know? उन्हें की पता है ना? So it actually इन्नी बड़ी गलती हुई सी कि एक्चुअली गुरु साहब ਦੀ ਬੇਅਦਬੀ ਵੀ ਹੋ ਰਹੀ ਆ ਤੇ ਗੁਰੂ ਸਾਹਿਬ ਦੀ ਵੀ ਨਿੰਦਿਆ ਵੀ ਹੋ ਰਹੀ ਆ ਹਾਂ ਗਲਤੀ ਸੀ ਪਰ ਲੁਕਤ ਕਿੰਨੀ ਬਰੀਕ ਆ ਕਿੰਨੀ ਗੁਰਬਾਣੀ ਕਿੰਨੀ ਬਰੀਕ ਆ from ka to ke anybody here in the village ਕੋਈ ਫਰਕ ਆ ਨਹੀਂ ਬਹੁਤ ਵੱਡੀ ਫਰਕ ਹੈ ka to ke you now insulted the Guru so the Guru Sikh was reading ਠੀਕ ਹੈ he was somewhere else in his village ਉਹ ਆਪਣੇ ਪਿੰਡ 'ਚ ਬੈਠੇ ਸੀਗੇ ਗੁਰਬਾਣੀ ਪੜ੍ਹ ਰਹੇ ਸੀਗੇ ਤੇ ਗੁਰੂ ਗੋਬਿੰਦ ਸਿੰਘ ਜੀ ਆਪਣੇ ਤਖਤ ਤੇ ਬੈਠੇ ਸੀਗੇ ਅਨੰਦਪੁਰ ਸਾਹਿਬ ਕੇ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਅੰਤਰਜਾਮੀ ਆ ਤੇ ਉਹ ਸੁਰਤੀ ਲੱਗੀ ਸੀ ਉਹਨੂੰ ਪਤਾ ਲੱਗ ਗਿਆ ਅੱਛਾ ਮੇਰਾ ਸਿੱਖ ਉੱਥੇ ਹੀ ਆਪਣੇ ਪਿੰਡ ਤੇ ਗਲਤ ਤਰੀਕੇ ਨਾਲ ਬਾਣੀ ਪੜ ਰਿਹਾ ਤੇ ਕੱਲੇ ਗਲਤ ਤਰੀਕੇ ਦੇ ਨਾਲ ਨਹੀਂ ਉਹ ਐਕਚੁਅਲੀ ਗੁਰੂ ਸਾਹਿਬ ਦੀ ਬੇਅਦਬੀ ਵੀ ਕੀਤੀ ਆ he spoken accidentally ਗਲਤੀ ਹੈ but spoken bad about the Guru ਹਨਾ so Guru Gobind Singh Ji what he does ਠੀਕ ਆ he sends a Singh over to go give a chaped to that Singh what is Guru Sahib done Guru Gobind Singh Ji ਇੱਕ ਸਿੰਘ ਭੇਜਿਆ ਸੀਗਾ ਤੇ ਉਹ ਸਿੰਘ ਜਿਹੜਾ ਹੈਗਾ ਪਿੰਡ 'ਚ ਬੈਠਿਆ ਆ ਪਿੰਡ 'ਚ ਬੈਠੇ ਉੱਥੇ ਬੈਠੇ ਬਾਣੀ ਪੜ ਰਿਹਾ ਉਹ ਗਲਤ ਪੜ ਰਿਹਾ ਉਹਨੂੰ ਜਾ ਕੇ ਚਪੇੜ ਮਾਰੋ so the Singh is like oh now I have to go give a Singh a chaped whoops far out so the Singh goes to the pind and the Vidyala the Singh is reading Bani and he has to go Sakhiya now I'll tell you why this happens okay I'll tell you why this happens okay ਇੱਕ ਵਾਰੀ ਚਪੇੜ ਮਾਰਿਆ ਮੋਰੇ ਆਂਦਾ ਵਾਪਸ ਆ ਗਏ and could you imagine you're reading part ਤੁਸੀਂ ਬਾਣੀ ਪੜ ਰਿਹਾ ਸੁਰਤੇ ਲਾ ਕੇ ਬਾਣੀ ਪੜ ਰਿਹਾ ਤਾਂ ਠਾ ਕਿਸੇ ਨੂੰ ਕੋਈ ਸਿੰਘ ਆ ਕੇ ਚਪੇੜ ਮਾਰਿਆ ਇਹਨੇ ਕੋਈ ਮੁਗਲ ਵੀ ਨਹੀਂ ਸੀ ਕੋਈ ਆਪਣਾ ਸਰਪੰਚ ਨਹੀਂ ਸੀਗਾ ਕੋਈ ਤੁਹਾਡੇ ਮਾਂ ਵੀ ਨਹੀਂ ਸੀ ਤੁਹਾਡੇ ਭਰਾ ਵੀ ਨਹੀਂ ਸੀਗਾ ਕੋਈ ਰੈਂਡਮ ਸਿੰਘ ਬਾਣਾ ਵਾਲਾ ਸਿੰਘ ਆ ਕੇ ਤੁਹਾਨੂੰ ਚਪੇੜ ਮਾਰਿਆ ਤੁਸੀਂ ਕਿੰਨਾ you'd be shocked like ਮੈਂ ਬਾਣੀ ਪੜ ਰਿਹਾ ਉਹ ਗੁਰੂ ਦਾ ਸਿੱਖ ਆ ਗਿਆ ਜਦ ਮੇਰੇ ਭਾਗਾਂ ਵੱਡਿਆ ਤੇ ਆਜੋ ਗੁਰੂ ਸਿੱਖ ਠਾ ਮੂੰਹ ਤੇ ਚਪੇੜ ਮਾਰੀ ਉਹ ਫਿਰ ਸਿੰਘ ਪਤਾ ਨਹੀਂ ਲੱਗ ਗਿਆ ਕਿ ਹਨਾ ਕੀ ਗਲਤੀ ਕੀਤੀ ਸੀ ਹਨਾ he doesn't know what he's doing wrong okay so what he does is he keeps on reading and then he reads the line again wrong ke jana hai he says ke jana hai फिर the Singh comes back दूसरी बारी ha मुंह पे ठीक है फिर the Singh still नहीं पता लग गया what am I doing wrong मैं तो बाणी पढ़ रहा तो गुरु ਦਾ ਸਿੱਖ ਆ ਗਿਆ ਚੰਗੇ ਭਲੇ ਮੇਰੇ ਭਾਗ ਵੱਡੇ ਆ ਬਾਣੀ ਪੜ ਕੇ ਠਾ ਚਪੇੜ ਮੂੰਹ ਤੇ ਵੱਜੀ ਦੂਜੀ ਵਾਰੀ ਨਾ ਉਹ ਸਿੰਘ ਕੁਛ ਕਿਹਾ ਵੀ ਨਹੀਂ ਆ the Singh ਜਿਹੜਾ ਚਪੇੜ ਮਾਰਿਆ ਉਹ ਗਲਤ ਨਹੀਂ ਆ ਗੁਰੂ ਗੋਬਿੰਦ ਸਿੰਘ ਜੀ ਉਹ ਵੀ ਨਹੀਂ ਗਲਤ ਆ ਜਿਹੜਾ ਸਿੰਘ ਬਾਣੀ ਪੜ ਰਿਹਾ ਚਲੋ ਗਲਤੀ ਕਰ ਰਿਹਾ ਪਰ ਉਹ ਵੀ ਅਣਜਾਣ ਹੋ ਕੇ ਗਲਤ ਹੈ ਸੋ ਇੱਥੇ in this ਸਾਖੀ nobody is actually wrong ਇਹ ਸਾਰਾ ਅਕਾਲ ਪੁਰਖ ਦਾ ਖੇਡ ਆ ਤੀਸਰੀ ਵਾਰੀ ਵਿਚਾਰਾ ਸਿੰਘ ਨੂੰ ਫੇਰ ਪੰਕਤੀ ਗਲਤ ਪੜਿਆ ਤੇ ਸਿੰਘ ਨੇ ਹੁਕਮ ਮੰਨ ਕੇ ਫੇਰ ਆਣ ਕੇ ਚਪੇੜ ਮਾਰੀ ਤੀਜੀ ਵਾਰੀ ਫਿਰ ਜਿਹੜਾ ਸਿੰਘ ਬਾਣੀ ਪੜ ਰਿਹਾ ਇੰਨਾ ਹੋਇਆ ਕਿ ਯਾਰ ਮੈਨੂੰ ਸੱਚੀ ਸਮਝ ਨਹੀਂ ਆਉਂਦੀ ਮੈਂ ਤਾਂ ਗੁਰੂ ਸਾਹਿਬ ਦਾ ਹੁਕਮ ਮੰਨ ਰਿਹਾ ਮੈਂ ਆਰਾਮ ਦੇ ਨਾਲ ਬਾਣੀ ਪੜ ਰਿਹਾ ਮੈਂ ਪੰਕਤੀ ਪੜ ਰਿਹਾ ਪੰਕਤੀ ਬੋਲ ਰਿਹਾ ਸਹੀ ਮੈਂ ਸ਼ਾਇਦ ਸਹੀ ਬੋਲ ਪਤਾ ਨਹੀਂ ਕੀ ਕੋਤਕ ਵਰਤਾ ਰਿਹਾ ਤੇ ਗੁਰੂ ਦਾ ਸਿੱਖ ਹੋ ਕੇ ਗੁਰੂ ਦਾ ਸਿੰਘ ਬਾਣਾ ਪਾ ਕੇ ਆ ਕੇ ਮੈਨੂੰ ਤੀਜੀ ਵਾਰੀ ਚਪੇੜ ਮਾਰੀ ਤਿੰਨ ਵਾਰੀ ਚਪੇੜ ਮਾਰਿਆ ਮੂੰਹ ਤੇ ਇਹ ਨਹੀਂ ਕਿ ਧੱਕਾ ਮਾਰਿਆ ਇਹ ਨਹੀਂ ਤੁਸੀਂ ਗਲਤ ਪੜਿਆ ਸਮਝਾਇਆ ਵੀ ਨਹੀਂ ਆ ਕੇ ਚਪੇੜ ਮਾਰਿਆ ਫਿਰ ਉਹ ਸਿੰਘ ਗੁਰੂ ਸਾਹਿਬ ਕੋਲ ਗਏ ਉਹ ਸਿੰਘ ਬੜਾ ਅਪਸੈਟ ਸੀਗਾ ਬਹੁਤ ਹੀ ਜ਼ਿਆਦਾ this is the painting of the ਸਾਖੀ ਦੇ ਗੁਰੂ ਕਲਗੀਧਰ ਪਿਤਾ ਆਪਣੇ ਤਖਤ ਤੇ ਬੈਠੇ ਆ ਠੀਕ ਆ ਤੇ ਇਹ ਸਿੰਘ ਆ ਕੇ ਹੱਥ ਜੋੜ ਕੇ ਗੁਰੂ ਸਾਹਿਬ ਇਹ ਕੀ ਹੋ ਰਿਹਾ ਮੈਂ ਤਾਂ ਬਾਣੀ ਪੜ ਰਹੇ ਸੀਗੇ ਤੁਸੀਂ ਹਨਾ ਇੱਕ ਸਿੰਘ ਭੇਜਿਆ ਆ ਕੇ ਚਪੇੜ ਮਾਰਿਆ ਠੀਕ ਆ ਤੇ ਬੱਚੇ I want you to understand this is not something wrong that Guru Sahib has not done something wrong here
ਠੀਕ ਹੈ ਜੀ ਗੁਰੂ ਸਾਹਿਬ is ਗੁਰੂ ਸਾਹਿਬ ਤੇ ਗੁਰੂ ਸਾਹਿਬ does everything for us to understand ਸਿਖਾਉਣ ਵਾਸਤੇ ਸਾਨੂੰ ਸਿਖਾਉਂਦੇ ਉਹ ਪਿਤਾ ਜੀ ਆ ਹਨਾ now I'm not gonna go into specifics but I'm sure anybody in Sikhi culture has done something wrong and the father has ਦੋ ਚਪੇਰਾ ਮਾਰੀ ਹੋਣੀ ਮੈਨੂੰ ਵੀ ਮਿਲ ਗਿਆ ਕੋਈ ਗੱਲ ਨਹੀਂ ਮੈਂ ਸੱਚ ਕਹਾਂਗਾ ਹਾਂਜੀ ਮੈਂ ਵੀ ਤਾਂ ਕਰਦੇ ਸੀਗੇ ਤੇ ਦੋ ਤਿੰਨ ਚਪੇੜਾਂ ਵੀ ਮਿਲਦੇ ਸੀਗੇ ਨੋ ਮਿਲਿਆ ਸਾਡੀ ਹਨਾ ਕਹਿ ਲਓ ਕੋਚਰ ਵਿੱਚ ਇਟਸ ਅੰਡਰਸਟੂਡ ਕਿ ਜੇ ਬੱਚਾ ਜ਼ਿਆਦਾ ਇਰਤਾ ਕਰਦਾ ਕਿਤੇ ਨਾ ਕਿਤੇ ਹਨਾ ਇੱਧਰ ਵੇਖੋ ਜੀ ਵਾਹਿਗੁਰੂ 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 ਅੰਡਰਸਟੂਡ ਕਿ ਫਾਦਰ ਹੋ ਕੇ ਪਿਤਾ ਜੀ ਹੋ ਕੇ ਡਿਸਪਲਿਨ ਕਰ ਸਕਦੇ ਜੇ ਜ਼ਿਆਦਾ ਇਰਤਾ ਕਰਦਾ ਤੇ ਇਹ ਤਾਂ ਬਹੁਤ ਹੀ ਬੇਅਦਬੀ ਹੋ ਰਹੀ ਆ so I want you guys to understand this very clearly it's not because the Singh was reading part it's not because of ਛੋਟੀ ਜੀ ਗੱਲ ਸੀ it's because of what the Singh said and what it turned into ਕਿ ਕੀ ਜਾਣੇ ਗੁਰੂ ਸਾਹਿਬ ਕੀ ਜਾਣਦੇ ਆ ਹਨਾ to even say those words ਕਿੰਨੀ ਵੱਡੀ ਪਾਪ ਲੱਗ ਜਾਂਦੀ to even say such a thing ਕਿੰਨੀ ਵੱਡੀ ਗਲਤੀ ਆ ਹਨਾ ਤੇ ਉਹ ਸਿੱਖ ਦਾ ਵੀ ਕਹਿ ਲੋ ਕਮੀ ਸੀ ਕਿ ਉਹ ਕਹਿ ਲੋ ਹਨਾ ਸੋਚ ਕੇ ਵਿਚਾਰ ਕੇ ਬਾਣੀ ਨਹੀਂ ਪੜ੍ਹੀ ਸੀ ਦੇਖ ਕੇ ਹਨਾ what if he was reading it by kant and he was reading off by memory and he didn't know the actual it was K instead of K ਇਸੇ ਕਰਕੇ ਗੁਰੂ ਸਾਹਿਬ is showing us teaching us ਕਿ ਬੱਚੇ ਬੜੇ ਸੋਚ ਕੇ ਬਾਣੀ ਪੜ੍ਹੀ ਦਾ ਕਿ ਨਾ ਹੈ ਇਹ ਨਾ ਹੈ ਕਿਤੇ ਹੋਵੇ ਕਿ ਹਨਾ ਅਸੀਂ ਗਲਤ ਪੜ੍ਹਿਆ ਤੇ the meaning changes to disrespect ਗੁਰੂ ਸਾਹਿਬ ਠੀਕ ਆ ਸਿੰਘ ਆ ਕੇ ਬੇਨਤੀ ਕੀਤੀ ਸੀ ਕਿ ਗੁਰੂ ਸਾਹਿਬ ਆਪਾਂ ਕਿੱਦਾਂ ਹਨਾ ਕਿੱਦਾਂ ਪਤਾ ਕਰ ਸਕਦੇ ਕਿ ਗੁਰਬਾਣੀ ਸਹੀ ਤਰੀਕੇ ਨਾਲ ਪੜ੍ਹਨਾ ਫਿਰ ਉਹ ਸਿੰਘ ਬੇਨਤੀ ਕੀਤੀ ਸੀ ਕਿ ਗੁਰੂ ਸਾਹਿਬ ਤੁਸੀਂ ਸਾਨੂੰ ਸਿਖਾਓ ਸੰਥਿਆ ਦੇ ਦਿਓ ਠੀਕ ਆ ਕਥਾ ਕਰੋ ਸੰਥਿਆ ਸਾਰੇ ਸਿੰਘਾਂ ਨੂੰ ਸਾਰੇ ਸਿੰਘਣੀਆਂ ਨੂੰ ਸੰਥਿਆ ਸਿਖਾਓ ਤਾਂ ਕਿ ਅਸੀਂ ਇਦਾਂ ਮੋੜ ਕੇ ਕਦੇ ਗਲਤੀ ਨਹੀਂ ਕਰ ਸਕਦੇ ਫਿਰ ਗੁਰੂ ਸਾਹਿਬ ਉਸ ਸਮੇਂ ਤੇ ਜੰਗ ਵੇਲੇ ਦੇ ਸਮਾਂ ਸੀਗਾ ਤੇ does anybody know how many jungs what is a jung very good ਹਾਂਜੀ war a fight ਮੁਕਾਬਲਾ battle ਠੀਕ ਆ ਤੇ does anybody know how many battles ਗੁਰੂ ਗੋਬਿੰਦ ਸਿੰਘ ਜੀ ਕਿੰਨੇ ਜੰਗ ਲੜੇ ਸੀਗੇ on the one hand ਹਾਂਜੀ 31 no that was the amount of rags ਹਾਂਜੀ ਉੱਚੀ ਬੋਲੋ close and how many battles did Guru Gobind Singh Ji fight it was a lot it was close to 10 but it was more than 10 ਹਾਂਜੀ 12 close one more up ਹਾਂਜੀ 14 angs Guru Gobind Singh Ji fought 14 angs okay sorry I said that wrong 14 jungs 14 jungs okay and so Guru Sahib at that time the Singh comes up to him and says Guru Sahib ਸਾਨੂੰ ਸੰਥਿਆ ਸਿਖਾਓ ਤੇ ਗੁਰੂ ਸਾਹਿਬ ਬਚਨ ਕੀਤਾ ਕਿ ਨਹੀਂ ਇਹ ਸਮਾਂ ਨਹੀਂ ਹੈਗਾ ਜੀ ਇਹ ਜੰਗ ਦਾ ਸਮਾਂ ਆ ਜਦੋਂ ਜੰਗ ਦੇ ਹੈ ਠੰਡ ਪੈ ਗਈ ਜਦੋਂ ਜੰਗ ਸਾਰੇ ਮੁਕਾਬਲੇ ਖਤਮ ਹੋ ਗਏ ਫਿਰ ਅਸੀਂ ਸਾਰੇ ਸਿੰਘਾਂ ਨੂੰ ਸੰਥਿਆ ਸਿਖਾਵਾਂਗੇ so now we come to the time after the jang okay so now Guru Sahib so now this is after the Sahibzade become shaheed after ਪਰਿਵਾਰ ਵਿਛੋੜਾ ਇੱਧਰ ਵੇਖੋ ਵਾਹਿਗੁਰੂ ਵਾਹਿਗੁਰੂ ਗੱਜ ਵੱਜ ਕੇ ਵਾਹਿਗੁਰੂ ਸਾਰੇ ਚੌਂਕਰ ਮਾਰੋ I would do a ਚੌਂਕੜਾ with you as well but I can't sorry I have to stand ਸਾਰੇ ਚੌਂਕਰ ਮਾਰੋ ਚੌਂਕਰਾਂ ਦਾ ਅਭਿਆਸ ਬਹੁਤ ਹੀ ਵੱਡੀ ਗੱਲ ਹੈ ਬਹੁਤ ਵੱਡੀ ਗੱਲ ਹੈ ਅਸੀਂ ਹਨਾ ਅਭਿਆਸ ਕਰ ਸਕਦੇ ਹਰ ਜਸ ਸਿੰਘਾਂ ਨੂੰ ਭੇਜ ਦੇ ਮੁੰਡੇ ਭੇਜ ਦੇ ਸਾਰੇ ਚਲੋ ਇੱਧਰ ਵੇਖੋ ਵਾਹਿਗੁਰੂ so Guru Gobind Singh Ji after the jang after ਪਰਿਵਾਰ ਵਿਛੋੜਾ after the Sahibzade Shahidi after all the fights of all the jangs after leaving Anandpur Sahib Guru Sahib goes to Damdama Sahib this is in Sabo ki Talwandi okay Damdama Sahib this is also known as the Panjwa Takht theek hai but there are 4 takhts Gurdwara Sahibs theek hai Akal Takht Kesgarh Sahib Hazur Sahib Patna Sahib ਤੇ this is the Panjwa Takht for Gurdwara but Panjwa Takht is also a Chakravarti Fauj the Khalsa Fauj that runs around and looks after the Panth as well so Guru Sahib is given Panjwa Takht to both Damdama Sahib and the Buddha Dal ਜਿਹੜੇ Chakravarti Fauj so the Nahang Singhs the Khalsa that look after the Kode that we got together that teach how to fight ਠੀਕ ਹੈ because let's say if we lose our Gurdwara what will we do at least we have the Khalsas running around everybody ਠੀਕ ਹੈ anyways so Guru Sahib goes to Damdama Sahib okay Guru Sahib goes to Damdama Sahib and he then starts to teach Santhya to all the Singhs okay so
Guru Gobind Singh Ji, what happened was during Parvar Vishoda, there was not just a lot of. Does anyone know what Parvar Vishoda is? ਜਦੋਂ ਸਾਹਿਬਜ਼ਾਦੇ ਤਾਂ ਦੂਜੇ ਸਿੰਘ ਸੈਪਰੇਟ ਹੋ ਗਏ। Very good. Okay. In short, ਨੇਰੀ ਆ ਗਈ। very good. In short, ਜਦੋਂ ਗੁਰੂ ਸਾਹਿਬ ਨੂੰ ਅਨੰਦਪੁਰ ਸਾਹਿਬ ਨੂੰ ਛੱਡਣਾ ਪਿਆ ਤੇ ਮੁਗਲਾਂ ਨੂੰ ਬਚਨ ਕੀਤਾ ਕਿ ਅਸੀਂ ਤੁਹਾਡੇ ਤੋਂ ਹਨਾ ਜਦੋਂ ਤੁਸੀਂ ਜਾ ਰਿਹਾ ਅਸੀਂ ਪਿੱਠ ਤੇ ਵਾਰ ਨਹੀਂ ਕਰਨਾ ਹਨਾ ਅਸੀਂ ਤੁਹਾਡੇ ਪਿੱਛੇ ਮਗਰ ਭੱਜ ਕੇ ਵਾਰ ਨਹੀਂ ਕਰਨਾ ਜੰਗ ਨਹੀਂ ਸ਼ੁਰੂ ਕਰਨਾ ਅਸੀਂ ਤੁਹਾਨੂੰ ਨਗਣ ਦੇਣਾ ਤੁਸੀਂ ਜਾਓ ਜਦੋਂ ਤੁਸੀਂ ਅਰੈਸਟ ਹੋਗੇ ਤਿਆਰ ਹੋਗੇ ਫਿਰ ਅਸੀਂ ਆ ਕੇ ਅਸੀਂ ਲੜਾਂਗੇ ਇਹ ਰੂਲ ਸੀ ਇਹ ਹੁਕਮ ਕੀਤਾ ਮੁਗਲਾਂ ਨੇ ਉਹਨਾਂ ਨੇ ਬੜਾ ਵੱਡਾ ਧੋਖਾ ਕੀਤਾ ਗੁਰੂ ਸਾਹਿਬ ਨਾਲ ਜਦੋਂ ਗੁਰੂ ਸਾਹਿਬ ਤੇ ਆਪਣੇ ਪਰਿਵਾਰ ਨਾਲ ਹਨਾ ਸਾਹਿਬਜ਼ਾਦੇ ਨਾਲ ਸਿੰਘਣੀਆਂ ਬਜ਼ੁਰਗ ਬੀਬੀਆਂ ਠੀਕ ਆ ਸਾਰੇ ਘੋੜੇ ਲੈ ਕੇ ਸਾਰੇ ਗ੍ਰੰਥ ਸਾਹਿਬ ਲੈ ਕੇ ਸਾਰੇ ਸ਼ਾਸਤਰ ਚੱਕ ਕੇ the Singhs were crossing the Sarhand river the Mughals saw the Sama they like ਚਾਲ ਚੱਕ ਦੇ ਫੱਟੇ ਕਿਰਪਾਨਾਂ ਕੱਢੋ ਤਲਵਾਰਾਂ ਕੱਢੋ ਗੁਰੂ ਸਾਹਿਬ ਨੂੰ ਮਾਰ ਦਿਓ so they attacked from behind ਠੀਕ ਆ ਤੇ ਇਹ ਐਕਚੁਅਲੀ ਖਾਲਸਾ ਦਾ ਮਰਿਆਦਾ ਹੈਗਾ ਜਦੋਂ ਅਸੀਂ ਜੰਗ ਤੇ ਜਾਣਾ ਜਦੋਂ ਇਹਨਾਂ ਸ਼ਸਤਰ ਕੱਢ ਕੇ ਲੜਨਾ ਠੀਕ ਆ ਗੱਤਕਾ ਕਰਨਾ ਇਹ ਖਾਲਸਿਆਂ ਦਾ ਮਰਿਆਦਾ ਹੈਗਾ ਅਸੀਂ ਪਿੱਠ ਤੋਂ ਵਾਰ ਨਹੀਂ ਕਰੀਦਾ ਕਦੇ ਵੀ ਨਹੀਂ ਦੋ ਰੂਲਸ ਹੈਗੇ ਜਦੋਂ ਜੰਗ ਤੇ ਜਾਣਾ ਬਾਕੀ ਸਾਰੇ ਰੂਲ ਕੋਈ ਹੈਗੇ only two rules of the Khalsa never attack somebody from behind ਤੇ ਹੱਥਾਂ ਦੇ ਵਾਰ ਦੇ ਉੱਪਰ ਨਹੀਂ ਕਰੀਦਾ do not attack somebody without a weapon if they do not have a weapon ਤੁਸੀਂ ਉਹਨੂੰ ਮਾਰ ਨਹੀਂ ਸਕਦੇ ਹਾਂ ਕੁੱਟ ਲੋ ਚੱਕ ਲੋ ਉਹਨੂੰ ਕੱਢੋ ਕਿੱਥੇ ਉਹਨੂੰ ਮਾਰ ਨਹੀਂ ਸਕਦੇ ਠੀਕ ਆ okay so ਇਹ ਖਾਲਸੇ ਦਾ ਰੂਲ ਹੈ ਜਦੋਂ ਆਪਾਂ ਜੰਗ ਤੇ ਜਾਣਾ ਤੇ so they broke that rule they attack Guru Sahib from behind Sahib get split Mata Gujari get split all the Singhs get split so many Singhs become shaheed in the river ठीक है and that what happened there was we lost a lot of Granths as well a lot of scriptures a lot of ਗੁਰਬਾਣੀਆਂ ਪੋਥੀਆਂ ਠੀਕ ਆ ਤੇ ਤਾਂ ਕਰਕੇ ਫਿਰ ਪੋਥੀਆਂ ਤੇ ਗ੍ਰੰਥ ਸਾਡੇ ਕੋਲ ਨਹੀਂ ਸੀਗੇ so Guru Sahib didn't have the Granths Guru Sahib didn't have the ਪੋਥੀਆਂ the Gurtke Sahibs didn't have the references of ਬਾਣੀਆਂ ਕਿ ਬਾਣੀ ਕਿਹੜੀ ਸੀ ਬਾਣੀ ਕਿੱਥੋਂ ਲਿਖੀ ਸੀ ਹਨਾ ਕਿਹੜੇ ਬਾਣੀਆਂ ਸੀਗੇ ਠੀਕ ਆ but watch what happens it's amazing okay so Guru Gobind Singh doesn't have that so he goes to Tirmal okay which is one of the Guru Sahib's sons he goes to Tirmal and he asks Tirmal had the original copy of the Adi Granth ठीक है so remember what was the Adi Granth again what was the Adi Granth ਉੱਚੀ ਬੋਲੋ ਹਾਂਜੀ very good shabash very good okay so the first compilation of Guru Granth Sahib that Guru Arjan Dev Ji made okay so Tirmal had that okay he had the original copy ਤੇ ਗੁਰੂ ਗੋਬਿੰਦ ਸਿੰਘ ਜੀ ਬੇਨਤੀ ਕੀਤੀ ਸੀ ਕਿ ਹਨਾ ਤੁਸੀਂ ਹਨਾ ਸੰਗਤ ਨੂੰ ਦੇ ਦਿਓ ਦਾਸ ਨੂੰ ਦੇ ਦਿਓ ਹਨਾ ਇੱਧਰ ਸਾਨੂੰ ਹਨਾ ਥੋੜਾ ਸਮਾਂ ਵਾਸਤੇ ਸਾਨੂੰ ਹਨਾ ਪ੍ਰਕਾਸ਼ ਕਰਨ ਦੀ ਕਿਰਪਾਲਤਾ ਕਰ ਲਓ ਤਾਂ ਕਿ ਅਸੀਂ ਦੁਬਾਰਾ ਹੋਰ ਕਾਪੀਜ਼ ਹੋਰ ਗ੍ਰੰਥ ਸਾਹਿਬ ਅਸੀਂ ਹੁਣ ਲਿਖ ਸਕਦੇ ਠੀਕ ਆ ਤੇ ਧੀਰਮਲ ਬੜਾ ਕਹਿ ਲਓ ਚੁਸਤ ਸੀਗੇ ਠੀਕ ਆ he was really smart really cunning he said Guru Gobind Singh if you're the real guru you should know the Bani ਤੁਹਾਨੂੰ ਆਪ ਬਾਣੀ ਕੰਠ ਹੋਣੀ ਚਾਹੀਦੀ ਆ ਤੁਹਾਨੂੰ ਸਾਰੀ ਬਾਣੀ ਹੋਣੀ ਚਾਹੀਦੀ ਆ ਹਨਾ ਜੇ ਤੁਸੀਂ ਇੰਨੇ ਵੱਡਾ ਗੁਰੂ ਆ ਸਾਰੇ ਕਹਿੰਦੇ ਕਲਗੀਧਰ ਪਿਤਾ ਹਰ ਥਾਂ ਤੇ ਤੁਹਾਡਾ ਨਾਂ ਕਹਾਉਂਦੇ ਆ ਜੇ ਤੁਸੀਂ ਇੰਨਾ ਵੱਡਾ ਸੂਰਮਾ ਆ ਤੁਹਾਨੂੰ ਤਾਂ ਬਾਣੀ ਹੋਣੀ ਚਾਹੀਦੀ ਆ ਤੀਰਮਾਲ ਗੁਰੂ ਸਾਹਿਬ ਨੂੰ ਚੈਲੰਜ ਕੀਤਾ ਤੇ ਗੁਰੂ ਸਾਹਿਬ ਤੁਸੀਂ ਹਨਾ ਤੁਸੀਂ ਸਾਡੇ ਤੋਂ ਬੇਨਤੀ ਕਰ ਰਹੇ ਆ ਤੁਸੀਂ ਤਾਂ ਗੁਰੂ ਆ ਹੀ ਵਾਸ ਮਖੌਲ ਕਰਦੇ ਸੀਗੇ ਇੱਧਰ ਵੇਖੋ ਜੀ ਕਮ ਔਨ ਜ਼ਮਰ ਸੰਗਲੇ ਠੀਕ ਹੈ ਉਹ ਮਖੌਲ ਕਰਦੇ ਸੀਗੇ ਹਨਾ ਹੀ ਵਾਸ ਟ੍ਰਾਈਂਗ ਟੂ ਬੇਇੱਜ਼ਤੀ ਗੁਰੂ ਸਾਹਿਬ ਦੀ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਕਰਦੇ ਸੀਗੇ ਕਿ ਤੁਸੀਂ ਕਿੰਨਾ ਵੱਡਾ ਗੁਰੂ ਆ ਮੇਰੇ ਤੋਂ ਮੰਗ ਰਿਹਾ ਗ੍ਰੰਥ ਲੈ ਤਾਂ ਦੱਸ ਮੈਂ ਸੁਣੇ ਤੁਸੀਂ ਨਹੀਂ ਬਾਣੀ ਆਉਂਦੀ ਆ ਸਾਰੀ ਬਾਣੀ ਕੰਠ ਸੁਣਾਓ ਫਿਰ ਹਨਾ so it's a challenge to Guru say Guru Gobind Singh if you're really Guru Tegh Bahadur's son if you're really the 10th Guru you should know the Gurbani of Pahad so Guru Gobind Singh ji ਸਾਨੂੰ ਸਿਖਾਉਣ ਵਾਸਤੇ ਤੇ what happened at this part ਇੱਥੇ this is a really important summer where the Singhs all the Singhaniya all the Khalsa Fauj realized ਕਿ ਹਾਂ Shri Guru Gobind Singh ji Guru Nanak Dev Ji ਦਾ ਜੋਤ ਹੈ Shri Guru Gobind Singh ji Guru Angad Dev Ji ਦਾ ਜੋਤ ਹੈ Shri Guru Gobind Singh ji Guru Arjan Dev Ji ਦਾ ਜੋਤ ਹੈ Guru Tegh Bahadur Sahib ਦਾ ਜੋਤ ਹੈ ਅਕਾਲ ਪੁਰਖ ਦੀ ਅਸਲੀ ਜੋਤ ਹੈ ਪ੍ਰਤੱਖ ਸਰੂਪ ਹੈ ਕਿਉਂਕਿ ਜੋ ਵੀ ਗੁਰੂ ਸਾਹਿਬ ਨੇ ਦਿੱਤਾ ਸਾਡੇ ਸਾਹਮਣੇ it's hard to comprehend hard to understand Guru Gobind Singh ji
ਅਥਾਸਨ ਤੇ ਬੈਠ ਕੇ ਭਾਈ ਮਨੀ ਸਿੰਘ ਲੈ ਕੇ what he did was he read the entire Sri Guru Granth Sahib off by heart. 1430 anks. All of by heart. No pothi, no gotka, no memory, no images, no written, no phones. ਅੱਜ ਕੱਲ੍ਹ ਤਾਂ ਹੈ ਨਾ ਜਦੋਂ ਅਸੀਂ ਜਾਪ ਸਾਹਿਬ ਪੜ੍ਹਦੇ ਆ ਮਸਾ ਪਾਠ ਹੁੰਦਾ ਤੇ ਅਸੀਂ ਫੋਨ ਕੱਢ ਕੇ ਤਾਂ ਅੱਛਾ ਇੱਥੇ ਸੀ ਹਨਾ ਜਾਪ ਸਾਹਿਬ ਕੰਠ ਕਰਨਾ ਬਹੁਤ ਔਖਾ ਹਨਾ ਕਈ ਵਾਰੀ ਜਪਜੀ ਸਾਹਿਬ ਵੀ ਕੰਠ ਕਰਨਾ ਬਹੁਤ ਔਖਾ ਸੁਖਮਨੀ ਸਾਹਿਬ ਕੰਠ ਕਰਨਾ ਬਹੁਤ ਔਖਾ ਤੇ ਉਹ ਕੱਲੇ ਸੌਖੀਆਂ ਬਾਣੀਆਂ ਜਿਹੜੇ ਮਹਿੰਗੇ ਬਾਣੀ ਹੈਗੀਆਂ ਸੈਸਕ੍ਰਿਤੀ ਸਲੋਕ ਭਗਤਾਂ ਦੀ ਬਾਣੀਆਂ ਸ੍ਰੀ ਗੁਰੂ ਨਾਨਕ ਦੇਵ ਦੀ ਸ੍ਰੀ ਰਾਗ ਦੀ ਬਾਣੀਆਂ ਠੀਕ ਆ ਬੜੇ ਵੱਡੇ ਮਹਿੰਗੇ ਬਾਣੀਆਂ ਹਨਾ ਗਾਥਾ ਦਾ ਬਾਣੀ ਸਿੱਧ ਗੋਸ਼ਟ ਹਨਾ all these really ਵੱਡੇ long ਬਾਣੀਆਂ ਹਨਾ ਬੱਚੇ really long hard ਬਾਣੀਆਂ ਗੁਰੂ ਸਾਹਿਬ ਸਤਾਸਨ ਬੈਠ ਕੇ ਸਮਾਧੀ ਲਾ ਕੇ all of by memory 1430 anks all of by memory ਠੀਕ ਹੈ ਜੀ ਗੁਰੂ ਗੋਬਿੰਦ ਸਿੰਘ ਜੀ so I'll just go for one slide ahead everybody knows ਭਾਈ ਮਨੀ ਸਿੰਘ ਜਿਹੜੇ ਬੰਦ ਕੱਟੇ ਗਏ Guru Sahib, Bhai Mani Singh was the person who wrote the Granth at the time, and while Guru Sahib spoke the Bani. ठीक है? So this has happened now for the second time. पहला time Guru Arjan Dev जी गुरबानी उचारण की सी, ते भाई गुरदास जी लिखी सी, ते फिर दूजे वारी Guru Sahib ने करना पिया. Bhai Mani Singh, महान गुरसिख, ब्रह्म ज्ञानी, वो गुरबानी लिख रहे सीगे, ते Guru Gobind Singh जी उचारण कर रहे सीगे. ਤੇ ਬਾਬਾ ਦੀਪ ਸਿੰਘ ਨੂੰ ਸੇਵਾ ਮਿਲੀ ਸੀ everybody knows ਬਾਬਾ ਦੀਪ ਸਿੰਘ one who fought with his head on his hand ਠੀਕ ਆ ਸਿੱਧੀ ਪ੍ਰਾਪਤੀ ਕੀਤੀ ਸੀ ਹਨਾ ਬਾਬਾ ਦੀਪ ਸਿੰਘ ਉਹਦੀ ਸੇਵਾ ਲੱਗੀ ਸੀ to retrieve the ink and pens and the quills the pens the ink and all the anks ਉਹਦਾ ਸਾਰਾ ਤਿਆਰੀ ਕਰਕੇ ਉਹਨੂੰ ਭਾਈ ਮਨੀ ਸਿੰਘ ਕੋਲ ਲੈ ਕੇ ਉਹਦੇ ਸਾਹਮਣੇ ਪ੍ਰਕਾਸ਼ ਕਰਕੇ ਫਿਰ ਭਾਈ ਮਨੀ ਸਿੰਘ ਉਸ ਅੰਗ ਨੂੰ ਉਸ ਇੰਕ ਨੂੰ ਲੈ ਕੇ ਫਿਰ ਗੁਰਬਾਣੀ ਲਿਖਦੇ ਸੀਗੇ ਤੇ ਗੁਰੂ ਗੋਬਿੰਦ ਸਿੰਘ ਜੀ ਉਚਾਰਨ ਕਰਦੇ ਸੀਗੇ could you imagine what a beautiful mahal that would be and you have two of the greatest surme greatest warriors in our history doing this seva ਠੀਕ ਹੈ ਜੀ so ਗੁਰੂ ਗੋਬਿੰਦ ਸਿੰਘ ਜੀ for exactly non-stop 9 ਮਹੀਨੇ 9 ਦਿਨ ਤੇ 9 ਕਹਿ ਲਓ summer like not 9 you could say portions of the day ठीक है so for 9 months straight 9 days straight and 9 portions of the day Guru Sahib completed Sri Guru Granth Sahib Ji's form ठीक है and that's happening so the dates that we're living in right now that's around this time but ਤੁਹਾਨੂੰ exact ਤਰੀਕ ਪਤਾ ਹੈ ਕਿਹੜੀ ਆਉਣ ਵਾਲੀ ਹੈ ਨਾਂਗੇ ਪਿੱਛੇ ठीक है ते हाँ जी it's around this time now around when Guru Sahib compiled the Sri Guru Granth Sahib Ji took him 9 months 9 months is a long time it's most of the year 9 months and the 9 full days and 9 portions of the day ठीक है जी ते Guru Sahib आप उच्चारण कर रहे सीगे and this is all by heart all of Kant ठीक है जी तो भाई मानी सिंह लिखते सीगे बाबा दी सिंह सेवा मिली सी के अंक इकट्ठे करना ठीक है जी ते ਜਦੋਂ ਇਹ ਸੰਪੂਰਨਤਾ ਦੀ ਦਿਵਸ ਹੋਈ ਸੀ ਗੁਰੂ ਗ੍ਰੰਥ ਸਾਹਿਬ ਦੀ ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਦਮਦਮਾ ਸਾਹਿਬ ਵਿਖੇ ਠੀਕ ਆ ਹੁਕਮ ਕੀਤਾ ਕਿ he taught 48 Singhs ਠੀਕ ਹੈ ਜੀ ਸੰਥਿਆ of ਗੁਰਬਾਣੀ ਠੀਕ ਆ so does anybody here know what is santhya anybody know what santhya means new hands come on try and think when I say santhya ਕਰਨੀ ਗੁਰਬਾਣੀ ਸਿੱਖਣੀ ਆ ਸੰਥਿਆ ਕਰਨੀ what is santhya it's related to katha as well a bit new hands Sanjh To read Gurbani properly. Properly that's the main word very good shabash good job okay santhya is to learn and we have to learn from a teacher ਉਸਤਾਦ ਤੋਂ ਸਿੱਖਣਾ ਚਾਹੀਦਾ ਹਾਂ ਅਸੀਂ ਆਪ ਪੜ੍ਹ ਸਕਦੇ ਹਾਂ ਆਪ ਕੋਸ਼ਿਸ਼ ਕਰ ਸਕਦੇ ਪਰ ਉਸ just like that same thing ਕਿਤੇ ਨਾ ਕਿਤੇ ਅਸੀਂ ਗਲਤੀ ਕਰ ਸਕਦੇ ਤੇ ਗੁਰੂ ਸਾਹਿਬ ਦੀ ਬੇਅਦਬੀ ਹੋ ਸਕਦੀ ਇਸੇ ਕਰਕੇ ਸੰਥਿਆ ਸਿੱਖਣੀ ਹਨਾ ਗਿਆਨੀ ਸਿੰਘਾਂ ਤੋਂ ਟਕਸਾਲੀਆ ਸਿੰਘਾਂ ਤੋਂ ਹਨਾ ਕੋਈ ਵੀ ਜਥੇਬੰਦੀ ਕੋਈ ਵੀ ਜਿਹੜਾ ਵੀ ਕੋਈ ਕਥਾ ਆਪਣਾ ਸੰਥਿਆ ਸਿਖਾਉਂਦੇ ਆ ਉਹਨਾਂ ਤੋਂ ਸਿੱਖਣਾ ਬਹੁਤ ਹੀ ਜ਼ਰੂਰੀ ਆ ਸੰਥਿਆ ਲੈਣੀ ਬਹੁਤ ਹੀ ਜ਼ਰੂਰੀ ਆ ਠੀਕ ਆ ਜੀ so it is to teach the correct pronunciation and the correct meanings ਉਹਦੇ ਅਰਥ ਵੀ ਕੱਢਣਾ ਕਿ what these ਪੰਕਤੀਆਂ mean ਠੀਕ ਆ ਜੀ so ਗੁਰੂ ਗੋਬਿੰਦ ਸਿੰਘ ਜੀ every morning and every night ਸਵੇਰੇ ਦੀਵਾਨ ਤੇ ਦੁਪਹਿਰੇ ਦੀਵਾਨ ਤੇ ਅੰਮ੍ਰਿਤ ਵੇਲੇ ਤੇ ਰਹਿਰਾ ਸਾਹਿਬ ਵਿਖੇ ਗੁਰੂ ਸਾਹਿਬ ਸੰਥਿਆ ਕਰਾਉਂਦੇ ਸੀਗੇ ਸਿੰਘਾਂ ਨੇ ਠੀਕ ਹੈ 48 Singhs he taught 48 Singhs the correct
ਸੰਪੂਰਨਤਾ ਹਨਾ, ਸੰਪੂਰਨ ਸੰਥਿਆ, ਸੰਪੂਰਨ ਮੀਨਿੰਗਸ, ਅੰਡਰਸਟੈਂਡਿੰਗਸ, ਉਚਾਰਨ ਐਂਡ ਕਥਾ ਆਫ ਸ੍ਰੀ ਗੁਰੂ ਗ੍ਰੰਥ ਸਾਹਿਬ 48 ਸਿੰਘਸ, ਠੀਕ ਹੈ। ਐਂਡ ਉਹਦੇ ਵਿੱਚ ਭਾਈ ਮਨੀ ਸਿੰਘ ਤੇ ਬਾਬਾ ਅਜੀਤ ਸਿੰਘ ਵੀ ਹਾਜ਼ਰ ਸੀ, ਠੀਕ ਹੈ ਜੀ। And what then hੌਲੀ those 48 Singhs would go on to teach more people and more people, ਹੌਲੀ ਫਿਰ ਇਹਦੀ ਅਸੀਂ ਹਨਾ ਸਾਰੇ ਹੌਲੀ ਕਥਾ ਤੇ ਗੁਰਬਾਣੀ ਸੰਥਿਆ ਸਿੱਖਿਆ ਸੀ ਸਿੰਘਾਂ, ਠੀਕ ਹੈ ਜੀ। What happened here, this Gurdwara is called look, I've written that wrong. Likhan Sahib, sorry, मैं लिखी ऐसा सोचता था Likhan Sahib Gurdwara, ठीक है। What happened here is that Likhan Sahib Gurdwara, it's in Dandama Sahib, same place as where Guru Sahib compiled the Guru. What happened here is that Likhan Sahib, ठीक है, ਜਿਹੜੇ ਵੀ ਗੁਰਮੁਖੀ ਸਿੱਖਣਾ ਚਾਹੁੰਦੇ ਸੀਗੇ, ਜਿਹੜੇ ਵੀ ਪੰਜਾਬੀ ਵੀ ਸਿੱਖਣਾ ਚਾਹੁੰਦੇ ਸੀਗੇ, ਪੰਜਾਬੀ ਬੋਲਣਾ, ਸਮਝਣਾ, ਪੜ੍ਹਨਾ, ਲਿਖਣਾ, ਠੀਕ ਹੈ, ਭਾਵੇਂ ਗੁਰਬਾਣੀ ਵੀ ਸਿੱਖਣੀ, ਪੜ੍ਹਨਾ, ਅਰਥ ਕੱਢਣਾ। ਇੱਧਰ ਵੇਖੋ, ਵਾਹਿਗੁਰੂ ਵਾਹਿਗੁਰੂ, ਠੀਕ ਹੈ ਜੀ। ਗੁਰੂ ਸਾਹਿਬ did a hukum in Likhan Sahib Gurdwara that there's a small area there, it's like a sandbox, it has some sand that has ਮਿੱਟੀ in there, ਠੀਕ ਆ, ਮਿੱਟੀ ਲੱਗੀ ਆ। ਤੇ ਗੁਰੂ ਸਾਹਿਬ ਕਿਹਾ ਜਿਹੜੇ ਵੀ ਕੋਈ ਸਿੱਖਣਾ ਚਾਹੁੰਦੇ ਆ ਪੰਜਾਬੀ, ਭਾਵ ਗੁਰਬਾਣੀ, ਭਾਵ ਸੰਥਿਆ, ਠੀਕ ਹੈ, ਭਾਵ ਅਰਥ, ਠੀਕ ਆ, all of these things, not just one, not just even if you think ਅੱਛਾ ਮੈਂ ਇਕੱਲੇ ਪੰਜਾਬੀ ਸਿੱਖਣਾ, ਮੈਂ ਗੁਰਬਾਣੀ ਨਹੀਂ ਸਿੱਖਣੀ, ਮੈਂ ਇਕੱਲੇ ਸੰਥਿਆ ਸਿੱਖਣੀ, ਮੈਂ ਪੰਜਾਬੀ already ਪਤਾ ਨਹੀਂ, all of these things ਸਾਰੇ, what you would do is you would go into the sandpit and you write the whole Uda Ada with your hand, with your finger, Uda Ada Idi Sasa Haha Kaka Khaka Gagga Kagga etc. The whole 35 ਅੱਖਰ, you write the whole 35 ਅੱਖਰ in the sandpit। ਤੇ ਤੁਸੀਂ ਹੈ ਨਾ, ਭਾਵੇਂ ਤੁਸੀਂ ਅਰਦਾਸ ਕਰਨੀ ਹੈ, ਜੇ ਨਹੀਂ ਕਰਨੀ, ਸਪੋਜ਼ ਕਰੋ ਕੋਈ ਬੱਚਾ ਅਰਦਾਸ ਨਹੀਂ ਹੁੰਦੀ, ਉਹ ਤਾਂ ਤੁਹਾਡੀ ਅਰਦਾਸ ਆਲਰੇਡੀ ਪੱਕੀ ਹੋ ਗਈ, ਆਲਰੇਡੀ ਪੂਰਾ ਹੋ ਗਿਆ। ਗੁਰੂ ਸਾਹਿਬ ਸਾਫ਼ ਕਹਿਤਾ ਜਿਹੜੇ ਵੀ ਕੋਈ ਗੁਰੂ ਸਾਹਿਬ ਦੇ ਬਚਨ ਹੁੰਦੇ ਆ ਉਹ ਤਾਂ ਪੂਰੇ ਹੋ ਜਾਂਦੇ ਆ। ਪਰ ਮੇਰੇ ਹਿਸਾਬ ਦੇ ਨਾਲ ਜ਼ਿਆਦਾ ਵਧੀਆ ਹੈਗਾ ਤੁਸੀਂ ਉੱਥੇ ਕਰੋ, ਲਿਖ ਲਓ ਤੇ ਖੜੇ ਹੋ ਕੇ ਤੁਸੀਂ ਆਪਣੀ ਅਰਦਾਸ ਕਰੋ। ਜੇ ਤੁਹਾਨੂੰ ਪੂਰੀ ਅਰਦਾਸ ਆਉਂਦੀ ਆ, ਪੂਰੀ ਅਰਦਾਸ ਕਰੋ। ਜੇ ਤੁਹਾਨੂੰ ਕੋਈ ਅਰਦਾਸ ਨਹੀਂ ਆਉਂਦੀ, ਤੁਸੀਂ ਆਪਣੇ ਮਨ 'ਚ ਹਨਾ, ਪਹਿਲਾਂ ਅਸੀਂ ਪੰਕਤੀ ਕਹੀ ਸੀ, ਬਿਨ ਬੋਲਿਆ ਸਭ ਕੁਛ ਜਾਣਦਾ, ਹਨਾ, ਹਰ ਕਰਤਾ ਸਭ ਕੁਛ ਜਾਣਦਾ, ਹਰ ਕਰਤਾ ਸਭ ਕੁਛ ਜਾਣਦਾ, ਸਿਰ ਰੋਗ ਹੱਥ ਤੀਜਾ, ਠੀਕ ਹੈ। ਗੁਰੂ ਸਾਹਿਬ ਸਾਰੀਆਂ ਚੀਜ਼ਾਂ ਜਾਣਦੇ, ਠੀਕ ਹੈ। ਗੁਰੂ ਸਾਹਿਬ knows everything. So even if you don't know how to speak ਅਰਦਾਸ, ਖੜੇ ਹੋ ਕੇ in your mind, even just if you don't know Punjabi, speak English. ਗੁਰੂ ਸਾਹਿਬ ਦਾ ਸਮਰੱਥ ਹੈ, speak English ਹੈ ਗੁਰੂ ਸਾਹਿਬ। ਮੈਂ ਸੁਣਿਆ ਇੱਕ ਵਾਰੀ ਕਿ ਲਖਨ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਊੜਾ ਆੜਾ 35 ਅੱਖਰ ਲਿਖ ਕੇ ਤੁਸੀਂ ਸਾਨੂੰ ਬ੍ਰਹਮ ਵਿਦਿਆ, ਬ੍ਰਹਮ ਗਿਆਨ ਸੰਥਿਆ ਸਿਖਾਓਗੇ, ਪੰਜਾਬੀ ਸਿਖਾਓਗੇ, ਗੁਰਮੁਖੀ ਸਿਖਾਓਗੇ, ਤੁਸੀਂ ਹੈ ਨਾ, ਬਖਸ਼ ਲਓ, ਆਪਣੇ ਬੱਚੇ ਤੇ ਤਰਸ ਕਰੋ ਤੇ ਸਾਨੂੰ ਪੜ੍ਹਾਓ, ਸੰਥਿਆ ਸਿਖਾਓ, ਗੁਰਬਾਣੀ ਸਿਖਾਓ, ਸਾਨੂੰ ਬ੍ਰਹਮ ਵਿਦਿਆ, ਬ੍ਰਹਮ ਗਿਆਨ ਬਖਸ਼ ਲਓ। ਤੁਸੀਂ ਇਹ ਅਰਦਾਸ ਕਰੋ, ਠੀਕ ਆ। ਇਫ ਯੂ ਡੋਨਟ ਨੋ ਹਾਊ ਟੂ ਸੇ ਦੈਟ, ਗੈਟ ਯੂਰ ਪੇਰੈਂਟਸ ਟੂ ਦੀ ਅਰਦਾਸ ਫॉर ਯੂ, ਠੀਕ ਆ। ਤੇ ਮੇਰੀ ਬੇਨਤੀ ਹੈ, ਜਦੋਂ ਤੁਸੀਂ ਹੈ ਨਾ ਦੰਦਵਾ ਸਾਹਿਬ ਜਾਣਾ, ਜਦੋਂ ਤੁਸੀਂ ਪੰਜਾਬ ਜਾਣਾ, ਤੁਸੀਂ ਜ਼ਰੂਰ ਉੱਥੇ ਦਰਸ਼ਨ ਕਰ ਲਓ, ਜ਼ਰੂਰ ਇੱਕ ਵਾਰੀ 35 ਅੱਖਰ ਲਿਖ ਲਓ ਤੇ ਖੜੇ ਹੋ ਕੇ ਆਪਣੀ ਅਰਦਾਸ ਕਰੋ, ਹੈ ਨਾ। ਵਾਟ ਡਿਡ ਆਈ ਸੇ? What did I just say now? ਹਾਂਜੀ ਹਾਂਜੀ। Okay, very good. What else was I adding? ਹਾਂਜੀ। ਜਦੋਂ ਪੰਜਾਬ ਗਏ ਇੱਥੇ ਜ਼ਰੂਰ ਹਾਂ, ਜ਼ਰੂਰ ਦਰਸ਼ਨ ਕਰ ਲਓ। ਹਾਂਜੀ, anything else? ਫਿਰ ਆਪਾਂ ਪੰਜਾਬ ਜਾਊਂਗੇ, ਆਪਾਂ ਅਰਦਾਸ ਕਰਨਾ। ਹਾਂ, ਅਰਦਾਸ ਕਰਨੀ, ਠੀਕ ਹੈ ਜੀ। ਤੇ ਆ ਜ਼ਰੂਰ ਊੜਾ ਆੜਾ ਲਿਖ ਕੇ, ਹਰ 35 ਅੱਖਰ ਲਿਖ ਕੇ ਅਰਦਾਸ ਕਰੋ, ਠੀਕ ਆ। Because just yesterday there's a Panji Gatka, she's doing Santhya from these things, ਤੇ she's falling behind, ਤੇ ਉਹਨੂੰ ਬਹੁਤ ਉਦਾਸ ਹੋ ਰਿਹਾ ਕਿ ਯਾਰ ਭਾਜੀ ਮੈਂ ਕੀ ਕਰਾਂ, ਜਿਹੜੇ ਬਾਕੀ ਸਿੱਖਦੇ ਆ ਉਹਨੂੰ ਤਾਂ ਜਾਪ ਸਾਹਿਬ ਸਾਰੀ ਕੰਠ ਆ ਤੇ ਮੇਰਾ ਮਾਸਾ ਤਾਂ ਪਹਿਲੀ ਪੌੜੀ ਲੰਘ ਸਕਦੇ ਆ, ਹਨਾ। ਉਹ ਇੰਨਾ ਹੋਇਆ ਕਿ she's saying to me as well, this is literally happened yesterday, ਕੱਲ ਦੀ ਗੱਲ ਆ, ਮੈਂ ਆ ਕੇ ਕਹਿੰਦੇ ਆ, ਤੇ she says her mom is saying to her ਕਿ ਨਹੀਂ, you should be forward, why are you falling behind, why are you lagging behind, ਉਹਦੇ other ਬੱਚੇ better than you। ਇਹ ਗੱਲ ਏਦਾਂ ਨਹੀਂ ਹੁੰਦੀ ਆ, ਸਾਨੂੰ ਬੱਚੇ ਹਨ ਬੜੇ ਸੋਚ ਕੇ ਪਿਆਰ ਨਾਲ ਸਮਝਾਉਣਾ ਚਾਹੀਦਾ। but she is really feeling it, ਅੰਦਰੋਂ ਬਹੁਤ ਫੀਲ ਹੋ ਰਿਹਾ ਕਿ ਮੈਂ ਪਿੱਛੇ ਹੋ ਰਿਹਾ, ਅੱਗੇ ਕਲਾਸ ਵਿੱਚ ਨਹੀਂ, ਮੈਂ ਨਹੀਂ ਸਿੱਖ ਰਿਹਾ। ਸਾਰੇ ਬਾਕੀ ਬੱਚੇ ਬਾਣੀ ਬੜੀ ਵਧੀਆ ਆਉਂਦੀ ਆ, ਪੜ੍ਹਨੀ ਆਉਂਦੀ ਆ, ਤਾਂ ਉਹ ਸਿੱਖਦੇ ਆ ਸੌਖਾ, ਮੈਂ ਔਖੇ ਹੋ ਕੇ ਪਤਾ ਨਾ ਕੀ ਹਨ ਕਿੱਦਾਂ ਸਿੱਖ ਲਾਂਗੇ। ਤੇ so her mom's giving her pressure, she's feeling pressure in the class। ਤੇ look at this Sakhi as well,
and I told her, so I didn't tell her about this, but ਤੁਸੀਂ ਅਰਦਾਸ ਕਰੋ, go in front of Shri Guru Granth Sahib ਜੀ ਅਰਦਾਸ ਰੋ ਹੋ ਕੇ ਅਰਦਾਸ ਕਰੋ ਕਿ ਗੁਰੂ ਸਾਹਿਬ ਮੈਨੂੰ ਆਹ ਦਾਤ ਬਖਸ਼ੋ. if you want to learn ਕੀਰਤਨ, ਗੁਰੂ ਸਾਹਿਬ ਮੈਨੂੰ ਕੀਰਤਨ ਦੀ ਦਾਤ ਬਖਸ਼ੋ. ਗੁਰੂ ਸਾਹਿਬ, if you want to learn ਸੰਥਿਆ ਸਿਖਾਓ. Guru Sahib will teach you probably in that second, or he'll teach you in a day, or it may even take you 10 years of learning. कितना कितने गुरु साहब ਤੁਹਾਡੀ ਅਰਦਾਸ ਪ੍ਰਵਾਨ ਕਰ ਲੈਣ. ਠੀਕ ਹੈ. This is about Sri Guru Granth Sahib Ji's power, shakti, kirpa, blessing. ਠੀਕ ਹੈ. The Guru that we're talking about today. Okay. ਕੋਈ ਵੀ ਤੁਸੀਂ ਕੋਈ ਵੀ ਚੀਜ਼ ਮੰਗਣਾ ਚਾਹੁੰਦੇ ਆ, in Sikhi of course, not just some, you know what, I saw a really nice car, Maharaj, I like that car, can I have that car? No. Not some silly ardas. My mate had this really cool shoes, Maharaj. I want these shoes. No, not silly ardas like this. Okay, do proper ardas. Tiga, proper ardas about something regarding to your Sikhi Jeevan, something that can improve in your Sikhi Jeevan. Okay. So Guru Sahib ਇੱਥੇ ਹੁਕਮ ਕੀਤਾ ਕਿ ਕੋਈ ਵੀ ਸਿੱਖਣਾ ਚਾਹੁੰਦੇ ਹੋ, ਕੋਈ ਵੀ ਪੰਜਾਬੀ ਸਿੱਖਣਾ ਚਾਹੁੰਦੇ ਹੋ, ਗੁਰਬਾਣੀ, ਗੁਰਮੁਖੀ, ਸੰਥਿਆ. ਠੀਕ ਹੈ. ਇੱਥੇ ਤੁਸੀਂ ਲਖੀਰ ਸਾਹਿਬ ਜਾਓ ਤੇ ਸੌਰੀ ਲੱਖਣ ਸਰ ਸਾਹਿਬ ਜਾਓ ਤੇ ਲਿਖ ਲਓ, 35 ਅੱਖਰ ਲਿਖ ਲਓ ਤੇ ਅਰਦਾਸ ਕਰੋ. ਠੀਕ ਹੈ ਜੀ. ਉਸ ਤੋਂ ਬਾਅਦ ਇੱਧਰ ਵੇਖੋ ਜੀ, ਵਾਹਿਗੁਰੂ ਖਾਲਸੇ ਵਾਂਗੂ ਗੱਜ ਵੱਜ ਕੇ ਫਤਿਹ ਬੁਲਾਓ. ਵਾਹਿਗੁਰੂ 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 ਵਾਹਿਗੁਰੂ. ਵੈਰੀ ਗੁੱਡ, ਸ਼ਾਬਾਸ਼. ਸੋ ਹੌਲੀ ਹੌਲੀ ਭਾਈ ਮਨੀ ਸਿੰਘ ਐਂਡ ਬਾਬਾ ਦੀਪ ਸਿੰਘ ਉੱਤੇ ਸੇਵਾ, ਉਹਨੂੰ ਸਾਰੇ ਸਿੰਘਾਂ ਨੂੰ, ਸਿੰਘਣਿਆਂ ਵੀ ਸਾਰੇ ਗੁਰਸਿੱਖਾਂ ਨੂੰ ਸੰਥਿਆ ਸਿਖਾਉਣ ਨੂੰ ਹੁਕਮ ਮਿਲਿਆ ਸੀਗਾ. ਠੀਕ ਆ. ਸੋ ਬਾਬਾ ਦੀਪ ਸਿੰਘ ਸਟੇਡ, ਉਹ ਦਮਦਮਾ ਸਾਹਿਬ ਵਿਖੇ ਸੰਥਿਆ ਸਿਖਾਉਂਦੇ ਸੀਗੇ, in the place I was talking about before, ਦਮਦਮਾ ਸਾਹਿਬ. ਠੀਕ ਹੈ ਜੀ. That was Baba Deep Singh. He was teaching Santhya there to any Singhs who wanted to come and learn Santhya. And Bhai Mani Singh went to Amritsar, Darbar Sahib. The Bhai Mani Singh is actually the head Granthi of Darbar Sahib. ਠੀਕ ਹੈ. ਤੇ ਹੌਲੀ ਹੌਲੀ ਬਾਅਦ ਚੋਂ ਫਿਰ ਉਹਦੀ ਸ਼ਹੀਦੀ ਵੀ ਹੋਈ ਸੀ, ਬੰਦ ਕੱਟੇ ਗਏ. ਠੀਕ ਹੈ. ਸੋ ਭਾਈ ਮਨੀ ਸਿੰਘ ਐਂਡ ਬਾਬਾ ਦੀਪ ਸਿੰਘ ਹੁਕਮ ਮਿਲਿਆ ਸੀਗਾ ਕਿ ਤੁਸੀਂ ਸੰਥਿਆ ਸਿਖਾਉਣਾ. ਤੇ ਹੌਲੀ ਹੌਲੀ ਦੰਦਮਿਟਕ ਸਾਲ is still going on today. ਤੇ ਮਹਿਤਾ ਚੌਂਕ. ਠੀਕ ਆ. ਤੇ I'm sure all of you know this ਵੱਡਾ ਸੂਰਮਾ. Anybody know this Singh's name? New hands. ਚਲੋ. ਬਾਬਾ ਜਰਨੈਲ ਸਿੰਘ ਪਿੰਡਰਾਂ ਵਾਲਾ. ਵੈਰੀ ਗੁੱਡ, ਸ਼ਾਬਾਸ਼. ਸੰਤ ਜਰਨੈਲ ਸਿੰਘ ਪਿੰਡਰਾਂ ਵਾਲੇ. ਠੀਕ ਹੈ ਜੀ. Sant Janai Singh was the Jathdar of Dandi Mataksal during 70s to 1984. ठीक है जी. So all of these Singhs and Santhya apna Sant ji aap Santhya sikhonde sige. ठीक है. These are the Singhs wholly passed down from the Dandi Mataksal that was given to us by Guru Gobind Singh. Guru Gobind Singh ji Baba Deep Singh ਨੂੰ ਹੁਕਮ ਕੀਤਾ ਸੀਗਾ ਤੁਸੀਂ ਸੰਥਿਆ ਸਿਖਾਓ. ਬਾਬਾ ਦੀਪ ਸਿੰਘ ਦੰਦਮੀ ਟਕਸਾਲ ਦੀ ਪਹਿਲੇ ਮੁਖੀ ਸੀਗੇ ਤੇ ਨਾਲ ਉਹ ਤਰਨਾਲ ਦਲਵੀ ਦੀ ਪਹਿਲੇ ਮੁਖੀ ਵੀ ਸੀਗੇ. ਸੋ ਬਾਬਾ ਦੀਪ ਸਿੰਘ was also ਨਿਹੰਗ ਸਿੰਘ, ਵੱਡਾ ਸੂਰਮਾ ਸੀਗੇ ਤੇ ਸੰਥਿਆ ਸਿਖਾਉਣ ਵਾਲੇ ਟਕਸਾਲੀ ਸਿੰਘ ਵੀ ਸੀਗੇ. ਠੀਕ ਆ. So this goes to show the variety of our Singhs as well. Okay. ਹੌਲੀ ਹੌਲੀ ਫਿਰ this Santhya has been passed on. And there are different avenues, different ways, different places we can learn Santhya. It's not just the Dandamatik Sato Jao. There are other Singhs who teach Santhya as well, different Sampradama as well. But Santhya Sikhani bahut hi zaruri hai. Theek hai ji? So, in short, that, not short, but summarizing, that is pretty much the Sampurnata Divas of Sri Guru Granth Sahib Ji. Okay? So, we'll just cover over the small things. I'm going to ask you some questions. How many, let me check there's no more slides left. No, we're good. How many angs are in Sri Guru Granth Sahib? New hands. Shabash, very good. 14. Say the number in Punjabi for me. Somebody say it in Punjabi. 14. Sare uchi bolo. 1430. What do we call Maharaj's where the Bani is written on? Do we call them pages or what do we call them? Very good. Okay. How many rags are in Gurbani? In Guru Granth Sahib Ji? Hands up only. Hands up only. No calling out. 30. Very good. What is that number in English? 31. Very good. Okay. How many Pakistani Baniya are in Sri Guru Granth Sahib Ji? Only hands up. New hands, Sanjh. Very good. 15 Pakistani Baniya in Sri Guru Granth Sahib Ji. Which exact Guru's Gurbaniya are in Sri Guru Granth Sahib Ji? Each name after name. Only one kid will say one Guru. Hanji. Guru Nanak Dev Ji. Guru Angad Dev Ji. Guru Angad Dev Ji. Guru Arjan Dev Ji. Guru Arjan Dev Ji. Amardas Ji. Guru. Guru Amardas. Guru Amardas Ji.
New hands. Who hasn't actually answered the question yet? I have it. You have. No, you have. झूठा बोलो भैन जी. हाँ जी. Guru Ramdas ji. So पहले वे 5 हाँ जी. Guru Tegh Bahadur Sahib. Okay, and that's the 9th Guru. Okay, so first 5 Gurus and the 9th Guru. 15 ਭਗਤਾਂ ਦੀ ਬਾਣੀਆਂ. ठीक है, and 31 rags, 1430 angs, ठीक है, all compiled by Guru Gobind Singh. ठीक है जी? So it's really important things to understand. Okay, these are things that if anybody asks you, ਸਾਨੂੰ ਬੜੀ ਸ਼ਰਮ ਹੋਣੀ ਚਾਹੀਦੀ ਕਿ ਸਾਨੂੰ ਇਹ ਸਾਰੀ ਚੀਜ਼ਾਂ ਪਤਾ ਹੋਣਾ ਚਾਹੀਦਾ. ਠੀਕ ਆ? ਹੁਣ look, I've met some Muslims as well, imams, you know ਸਾਡਾ ਲੋਕ who's been to Logan ਗੁਰਦੁਆਰਾ? ਅਸੀਂ ਤਾਂ ਉੱਥੇ ਰਹਿੰਦੇ ਆ. Who's been to Logan ਗੁਰਦੁਆਰਾ? Hey my friends, has anybody seen the mosque in front of us? Yeah. ਵਾਹਿਗੁਰੂ ਵਾਹਿਗੁਰੂ ਧਿਆਨ ਦਿਓ ਇੱਧਰ. ਵਾਹਿਗੁਰੂ ਸੀਗਾ ਸੀ mosque ahead of us, the Bosnian mosque. ਮੈਂ ਉੱਥੇ ਗਿਆ ਇੱਕ ਵਾਰੀ, ਮੈਂ ਇਮਾਮ ਦੇ ਨਾਲ ਗੱਲ ਕੀਤੀਆਂ, ਵਿਚਾਰਾਂ ਕੀਤੀਆਂ with the imam. He's a really nice guy. He knows his whole so in Islam they have the Quran. He knows the whole Quran off by heart. ਚਲੋ ਹੈ ਤਾਂ ਚਲੋ ਕੁਰਾਨ ਤਾਂ ਬਹੁਤ ਛੋਟਾ ਹੈ, ਗੁਰੂ ਗ੍ਰੰਥ ਸਾਹਿਬ ਚ ਬਹੁਤ ਹੀ ਵੱਡਾ ਖਜ਼ਾਨਾ ਆ. ਠੀਕ ਆ? But there are things. Now ਆਹ ਗੱਲ ਸੁਣ, ਇਹ ਹੈ ਨਾ ਗੁਰੂ ਗ੍ਰੰਥ ਸਾਹਿਬ ਜੀ ਕਹਿ ਲਓ ਬਖਸ਼ਿਸ਼ ਹੁੰਦੀ ਆ. There are things, I've met them. ਅਸੀਂ they're in Sanjh at Brisbane. You won't know them by face. ਗੁਪਤ ਰਹਿੰਦੇ ਆ, ਬਹੁਤ ਹੀ ਵੱਡੇ ਵੱਡੇ ਹੀਰੇ ਆ ਜਿਹੜੀ ਸਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕੰਠ ਆ. I've seen it with my own eyes. ਪੱਕੀ ਗੱਲ, ਗਾਰੰਟੀ, ਝੂਠ ਨਹੀਂ ਬੋਲਣਾ, ਸੱਚੀ. ਅਸੀਂ ਉਹਨਾਂ ਤੋਂ ਸੰਥਿਆ ਲਈ ਆ ਤੇ ਉਹ ਬਿਨਾਂ ਪੋਥੀ ਤੋਂ ਸਾਨੂੰ ਸੰਥਿਆ ਕਰਾਉਂਦੇ ਸੀਗੇ. ਉਹ ਭਾਈ ਸਾਹਿਬ ਦਾ ਜਿਹੜੇ ਗਿਆਨੀ ਜੀ ਸੀਗੇ, ਉਹਦਾ ਲੱਕ ਦੁਖਦਾ ਸੀਗਾ. He would lie down and rest ਕਈ ਵਾਰੀ, ਤੇ ਅਸੀਂ ਬਾਣੀ ਪੜ੍ਹਦੇ ਸੀਗੇ ਤੇ ਉਹਨੂੰ ਕਹਿੰਦੇ ਸੀਗੇ ਨਹੀਂ ਇੱਥੇ ਬਹਾਰੀ ਆ, ਤੇ ਅਸੀਂ ਦੇ ਅੱਛਾ ਬਹਾਰੀ ਆ, ਈ ਦੀ ਆਵਾਜ਼ ਨਹੀਂ, ਨਾ ਕਿ ਸਹਾਰੀ ਦੀ ਇਹ ਨਹੀਂ. ਸਪੋਜ਼ ਕਰੋ ਕੋਈ ਵੀ ਵਰਡ ਲੈ ਲਓ, ਹਨਾ, ਪ੍ਰੀਤ ਲਿਖ ਲਓ. ਪੱਪਾ ਪੈਰ ਤਰਾਰਾ ਬਹਾਰੀ ਤੱਤਾ ਪ੍ਰੀਤ ਹੁੰਦੀ ਆ. ਠੀਕ ਹੈ, ਜੇ ਮੈਂ ਸਹਾਰੀ ਲਾਤਾ ਪ੍ਰਿਤ ਹੋਣਾ ਸੀਗਾ. ਰੇਲ ਹੋ ਜਾਣਾ, ਭੂਤ ਬਣ ਜਾਣਾ. ਨਹੀਂ ਉਹ ਲਾ ਹੋਇਆ ਪ੍ਰਿਤ. ਵਾਹਿਗੁਰੂ ਕਿਹੜੀ ਗੱਲ ਸੁਣ ਕਰੋ ਠੀਕ ਹੈ, ਪ੍ਰਿਤ ਬਣਨਾ ਸੀਗਾ, ਨਾ ਕਿ ਪ੍ਰੀਤ ਨਹੀਂ. ਤੇ ਗਿਆਨੀ ਜੀ ਨੂੰ ਬਿਨਾਂ ਪੁੱਛ ਤੋਂ ਦਿੱਕਤ ਤੋਂ ਸਾਨੂੰ ਉਚਾਰਨ ਕੀਤਾ ਕਿ ਨਹੀਂ ਉੱਥੇ ਬਹਾਰੀ ਆ. ਉਹਨੂੰ ਪਤਾ ਲੱਗ ਜਾਂਦਾ ਕਿਹੜੇ ਕਿਹੜੇ ਅੱਖਰ ਆ, ਕਿਹੜੇ ਅੱਖਰ ਆ. ਸੋ ਆਈਵ ਸੀਨ, ਕੱਲੇ ਉਹ ਸਿੰਘ ਨਹੀਂ ਆ, ਹੋਰ ਵੀ ਸਿੰਘ ਹੈਗੇ ਆ. ਅੱਜ ਸ਼ਾਮ ਨੂੰ ਇੱਕ ਅਖੰਡ ਪਾਠ ਆਰੰਭ ਹੋਣਾ ਕਿਸੇ ਦੇ ਘਰ, ਤੇ 3 ਗੁਰਸਿੱਖ ਆ ਰਿਹਾ. This is all why I'm telling you this is inspiration, because I get fired up here. This is an amazing stuff here. ਮੇਰੇ ਕੇਸ ਤਾਂ ਖੜ ਜਾਂਦੇ ਆ, ਹੈਰਾਨ ਹੋ ਜਾਂਦੇ ਕਿ ਗੁਰਸਿੱਖ ਤਾਂ ਹਨਾ, ਪਹਿਲਾਂ ਅਸੀਂ ਗੁਰੂ ਸਾਹਿਬ ਦੀ ਵਿਦਿਆ ਅਸੀਂ ਸਮਝ ਨਹੀਂ ਸਕਦੇ, ਤਾਂ ਅਸੀਂ ਗੁਰਸਿੱਖ ਵੱਲ ਵੇਖਾਂਗੇ ਕਿ ਅੱਛਾ ਗੁਰੂ ਗੋਬਿੰਦ ਸਿੰਘ ਏਦਾਂ ਦਾ ਸੀ. ਗੁਰੂ ਸਿੱਖਾਂ ਵੱਲ ਵੇਖ ਕੇ ਉਹਦੀ ਸੰਗਤ ਕਰਕੇ ਤਾਂ ਅਸੀਂ ਸਿੱਖਾਂਗੇ. ਬਟ ਇੱਧਰ ਵੇਖੋ, ਅੱਖਾਂ ਬਖਸ਼ੋ. If your eyes up here, now you guys listen. ਠੀਕ ਆ? If we learn from our Gursikhs, then we know, ਹਾਂ ਗੁਰੂ ਨਾਨਕ ਦੇਵ ਜੀ ਏਦਾਂ ਦੇ ਸੀਗੇ, ਗੁਰੂ ਗੋਬਿੰਦ ਸਿੰਘ ਜੀ ਏਦਾਂ ਸੀਗੇ, ਸ੍ਰੀ ਗੁਰੂ ਰਾਮਦਾਸ ਜੀ ਏਦਾਂ ਬਾਣੀ ਪੜ੍ਹਦੇ ਸੀਗੇ, ਸ੍ਰੀ ਗੁਰੂ ਅਰਜਨ ਦੇਵ ਜੀ ਏਦਾਂ ਕੀਰਤਨ ਕਰਦੇ ਸੀਗੇ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਏਦਾਂ ਤੇਗ ਤਲਵਾਰ ਫਰਾਈ ਕਰਦੇ ਸੀਗੇ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਏਦਾਂ ਘੋੜੀ ਸਵਾਰ ਕਰਦੇ ਸੀਗੇ, ਗੁਰੂ ਗੋਬਿੰਦ ਸਿੰਘ ਜੀ ਏਦਾਂ ਉਚਾਰਨ ਕਰਦੇ ਸੀ. We learn from our Gursikhs. ਅੱਜ ਸ਼ਾਮ ਨੂੰ 3 ਗੁਰਸਿੱਖ, ਕੱਲੇ 3 ਸਿਡਨੀ ਤੋਂ ਆਉਣਾ. ਠੀਕ ਹੈ, ਇੱਕ ਭਾਈ ਕਪੂਰ ਸਿੰਘ, ਭਾਈ ਮਾਨ ਸਿੰਘ ਤੇ ਨੀਨਾ ਆਂਟੀ, ਇੱਕ ਸਿੰਘਣੀ. ਉਹ ਸਾਰੇ ਜਣੇ ਸਿਡਨੀ ਤੋਂ ਆ ਰਹੇ ਤੇ ਅਖੰਡ ਪਾਠ ਆਰੰਭ ਕਰਨਾ. ਤੇ ਮੈਂ ਪੁੱਛਿਆ ਭਾਈ ਸਾਹਿਬ ਨੂੰ ਤੁਸੀਂ ਹੋਰ ਪਾਠੀਆਂ ਚਾਹੀਦੇ ਕਿੰਨੇ? ਨਹੀਂ, ਉਹ ਸਾਰੇ ਜਣੇ ਸਾਰਾ ਅਖੰਡ ਪਾਠ ਇਕੱਲੇ ਕਰਨਾ, 3 ਜਣੇ. ਦੈਟ ਮੀਨਸ ਲਗਭਗ 6 ਘੰਟੇ ਦੀ ਰੋਜ਼, ਨਾ ਕਿ ਇਕੱਲੇ 2 ਘੰਟੇ ਨਹੀਂ. ਮੈਂ ਆਪ ਖੁਦ ਦੇਖਿਆ. ਠੀਕ ਹੈ ਜੀ. So some of those things, one of those things I know for a fact I've seen him, ਉਹਨੂੰ ਬਿਲਕੁਲ ਸੱਚੀ ਸਾਰੀ ਬਾਣੀ ਕੰਠ ਆ. ਜਦੋਂ ਵੀ ਅਸੀਂ ਕੀਰਤਨ ਤੇ ਬਹਿੰਦੇ ਆ, ਭਾਈ ਭਰਪੂਰ ਸਿੰਘ ਉਹਦਾ ਨਾਮ ਹੈਗਾ, ਉਹ ਸਮਾਨਤ ਤੋਂ ਆਏ ਪਟਿਆਲਾ ਤੋਂ, ਤੇ ਭਾਈ ਸਾਹਿਬ ਏਦਾਂ ਆ, ਭਾਈ ਸਾਹਿਬ ਬਹੁਤ ਰੰਗੀ ਰੂਆ ਬਹੁਤ ਜ਼ਿਆਦਾ. ਤੇ ਜਦੋਂ ਆਪਾਂ ਕੀਰਤਨ ਖੜੇ ਹਨਾ ਸੱਜਦੇ ਆ, ਅਸੀਂ ਕੀਰਤਨ ਕਰ ਰਹੇ, ਅਸੀਂ ਵੱਜ ਤੇ ਕੀਰਤਨ ਕਰ, ਅਸੀਂ ਫੋਨ ਖੋਲ ਕੇ ਅਸੀਂ ਸ਼ਬਦ ਰੱਖਦੇ ਆ, ਸਾਨੂੰ ਸਾਰੇ ਬਾਣੀ ਕੰਠ ਨੇ ਹਨਾ. ਅਸੀਂ ਗਲਤ ਨਹੀਂ ਪੜ੍ਹਨਾ ਚਾਹੁੰਦੇ ਆ. ਵੀ ਅੱਜ ਕੱਲ੍ਹ ਤੇ ਨਵੇਂ ਸਿੱਖ ਅਸੀਂ ਫੋਨ ਕੱਢ ਕੇ ਸ਼ਬਦ ਖੋਲਦੇ ਤੇ ਏਦਾਂ ਅਸੀਂ ਏਦਾਂ ਪੜ੍ਹਦੇ ਆ. ਤੇ ਭਾਈ ਸਾਹਿਬ ਹੀ ਨੋਜ਼ ਦ ਨੈਕਸਟ ਪੰਕਤੀ. ਕਈ ਵਾਰੀ ਵੀ ਰੀਡ ਸ਼ਬਦ ਆਫ ਬਾਈ ਹਾਰਟ, ਸਾਨੂੰ ਪੰਕਤੀ ਚਿੱਤਾ ਭੁੱਲ ਜਾਂਦੀ, ਭਾਈ ਸਾਹਿਬ ਨੂੰ ਦੂਜੀ ਪੰਕਤੀ ਚੱਕਦੇ. I've seen it so many times. ਏਦਾਂ ਦਾ ਸਿੰਘ ਹੈਗੇ ਆ. There's another story as well. ਇਹ ਕਾਫੀ ਪੁਰਾਣੀ ਗੱਲ ਆ. ਇਹ ਭਾਈ ਆਤਮਾ ਸਿੰਘ ਦੀ ਗੱਲ ਆ. ਭਾਈ ਆਤਮਾ ਸਿੰਘ ਪੰਜੋਕਰਾ ਸਾਹਿਬ, ਭਾਈ ਸਾਹਿਬ ਨੂੰ
these stories that I'm telling you, these are not fake. There are people who have met this Bhai Sahib and seen it with themselves. Auntie ji ਇੱਥੇ ਹੈਗੇ Brisbane ਚ ਤੇ she lives in Brisbane. ਉਹ Bhai Sahib ਦੀ ਸੰਗਤ ਕੀਤੀ ਆ. So these stories are passed down by people who have seen it with their own eyes. Bhai Atma Singh ਅਖੰਡ ਕੀਰਤਨ ਜਥੇ ਤੇ ਸਿੰਘ ਸੀਗੇ ਤੇ ਉਹਨੂੰ ਸਾਰਾ ਗੁਰੂ ਗ੍ਰੰਥ ਸਾਹਿਬ ਜੀ ਕੰਠ ਸੀ, ਠੀਕ ਆ, ਤੇ ਸਿੰਘਾਂ ਨੂੰ Bhai ਸਾਹਿਬ ਨੂੰ ਇਹੀ ਨਾਂ ਰੱਖਿਆ ਸੀਗਾ ਕਿ ਪੋਥੀ ਜੀ, ਕਿਉਂਕਿ ਸਾਰੇ ਪੋਥੀਆਂ ਸਾਰੀ ਗੁਰਬਾਣੀਆਂ ਕੰਠ ਸੀਗੇ. ਇੱਕ ਵਾਰੀ ਅਖੰਡ ਪਾਠ ਚੱਲਦਾ ਸੀ ਤੇ ਬਿਜਲੀ ਕੱਟ ਹੋ ਗਈ. ਹੁਣ ਕੀ ਕਰਾਂ, ਲਾਈਟਾਂ ਹੈਗੀ ਨਹੀਂ, ਅੰਗ ਨਹੀਂ ਪੜ ਸਕਦੇ, ਅਗਲੇ ਬਾਣੀ ਨਹੀਂ ਆਉਂਦੀ, ਗਲਤੀਆਂ ਹੋਣਗੇ, ਕੀ ਕਰੋਗੇ? It was in a random ਗੁਰਦੁਆਰਾ ਤੇ at least in the 60s 70s 70 ਦੀ ਗੱਲ ਸੀ, ਠੀਕ ਆ, 60 ਦੀ ਗੱਲ ਸੀ, ਜੋ 70 ਤੋਂ ਪਹਿਲਾਂ ਪੂਰੇ ਹੋਏ ਸੀਗੇ, 60s 70 ਦੀ ਗੱਲ ਸੀ. ਤੇ ਭਾਈ ਸਾਹਿਬ ਬੈਠੇ ਸੀਗੇ ਦੀਵਾਨ 'ਚ ਤੇ ਅਖੰਡ ਪਾਠ ਚੱਲਦਾ ਸੀਗਾ ਤੇ ਬਿਜਲੀ ਕੱਟ ਹੋ ਗਈ. The electricity gone, all black. Could you imagine the party scene? ਤੇ ਉਹ ਪੜ ਰਿਹਾ ਕਿ ਮੇਰਾ ਮਨ ਉੱਤੇ ਗੁਰਦਰਸ਼ਨ ਹੈ ਬਿਲਕੁਲ ਚ. ਹੁਣ ਕੀ ਹੋਰ ਮਸਵਸ ਵੀ ਨਾ ਦਿਸਦਾ ਨਹੀਂ, ਅੰਗ ਨਹੀਂ ਦਿਸਦੇ, ਖਾਂਸੀ ਦੀ ਅੱਖਰ, ਖਾਂਸੀ ਦੀ ਗੁਰਬਾਣੀ. ਭਾਈ ਸਾਹਿਬ ਉੱਥੇ ਬੈਠੇ ਨੂੰ not looking at the ਗੁਰਬਾਣੀ ਸਾਹਿਬ, ਉਹ ਸਮਾਧੀ ਲੱਗੀ ਆ. ਭਾਈ ਸਾਹਿਬ reading the ਅਗਲੇ ਬਾਣੀ, ਬਿਲ ਬਕਰੇ ਚਾਤਰ ਕੀ ਨਾਇ ਤਰਕਨੋ ਤਰ ਸ਼ਾਂਤ ਨਾ ਬਰਦਰਸ਼ ਸੰਤ ਪਿਆਰ ਜੀ ਹੋਂ ਕੋਲ. He just starts reading and I've chosen a shabad that I know. It was some random ਅੰਗ ਕਿਤਨੇ ਪਤਾ ਨਹੀਂ, ਕੋਈ ਸ਼ਾਇਦ ਔਖੀ ਬਾਣੀ ਸੇ ਮਹਿੰਗੀ ਬਾਣੀ ਕੋਈ ਵੀ ਹੋਵੇ. ਭਾਈ ਸਾਹਿਬ ਉੱਥੇ ਬੈਠੇ ਨੂੰ ਸਮਾਧੀ ਲਾ ਕੇ starts reading the ਬਾਣੀ. ਭਾਈ ਸਾਹਿਬ gets up, sits in the ਤਾਬਿਆ and keeps reading. ਪੜ੍ਹੀ ਜਾਣਾ ਘੰਟਾ 2 ਘੰਟੇ 3 ਘੰਟੇ ਲੰਘ ਗਿਆ. ਜਦੋਂ ਬਿਜਲੀ ਵਾਪਸ ਆ ਗਈ, ਭਾਈ ਸਾਹਿਬ ਆਪ ਅੰਗ ਚੱਕ ਕੇ ਉੱਥੇ ਲੈ ਗਏ ਜਿੱਥੇ ਪੰਕਤੀ ਸਮਾਪਤੀ ਹੋ ਰਹੀ ਸੀਗੇ, ਇੱਥੇ ਹੀ ਆ ਦੁਬਾਰਾ ਸ਼ੁਰੂ ਕਰ. ਇਹ ਸਿੰਘਾਂ ਦੀ ਵਡਿਆਈ ਹੈ. You guys understand that? 1430 angs all in your mind. And it doesn't happen overnight, kids. It doesn't happen overnight. We have to read Gurmat. ਇਹ ਸਾਡਾ ਕੰਮ, ਇਹ ਸਾਡਾ ਗੁਰੂ ਆ, ਤੁਹਾਡਾ ਪਿਤਾ ਜੀ. He's your father. ਤੁਹਾਡਾ ਪਿਤਾ ਹੈ, your dad. ਤੁਹਾਡਾ ਗੁਰੂ ਆ, ਤੁਹਾਡਾ ਧਰਮ ਹੈ. ਸਾਡਾ ਫਰਜ਼ ਬਣਦਾ, ਤੁਹਾਡਾ ਫਰਜ਼ ਬਣਦਾ. ਤੁਹਾਡਾ ਪਿਤਾ ਹੈ ਜਿਹਦੇ ਕੋਲ ਗੁਰੂ ਸਾਹਿਬ ਨੂੰ, ਗੁਰੂ ਗੋਬਿੰਦ ਸਿੰਘ ਨੇ ਗੁਰਗੱਦੀ ਦਿੱਤੀ ਆ, ਸਾਡਾ ਗੁਰੂ ਆ. We can get to this stage. ਕੱਲ ਨੂੰ ਗੁਰੂ ਸਾਹਿਬ ਕਿਰਪਾ ਕਰ ਸਕਦੇ, ਜੇ 70 ਸਾਲ ਬਾਅਦ ਗੁਰੂ ਸਾਹਿਬ ਕਿਰਪਾ ਕਰ ਸਕਦੇ, ਜੇ ਅਗਲੇ ਜਨਮ ਵੀ ਗੁਰੂ ਸਾਹਿਬ ਕਿਰਪਾ ਕਰ ਸਕਦੇ. But at least we have to try. ਗੁਰਬਾਣੀ ਪਾਲੋ, ਸੰਥਿਆ ਲੈ ਲਓ ਗੁਰਸਿੱਖਾਂ ਤੋਂ, ਗੁਰਬਾਣੀ ਸਿੱਖ ਲਓ. ਤੇ ਇਹ ਵੀ ਮੇਰੇ ਹੱਥ ਜੋੜ ਕੇ ਬੇਨਤੀ ਆ, say the same thing at our Granth class as well. ਜੇ ਬੱਚੇ, ਸਾਰੇ ਬੱਚੇ ਇੱਥੇ ਬੈਠੇ 18 ਸਾਲ ਤੋਂ ਥੱਲੇ, ਇੱਧਰ ਵੇਖੋ ਜੀ ਬੱਚੇ, ਖਾਸ ਤੌਰ ਤੇ ਤੁਸੀਂ ਅੱਜ ਸ਼ਾਮ ਨੂੰ ਜਾ ਕੇ ਮਾਪਿਆਂ ਕੋ ਜਾ ਕੇ ਬੇਨਤੀ ਕਰੋ, ਉਹਦਾ ਸਿਰ ਖਾਓ, ਚੰਗੀ ਤਰ੍ਹਾਂ ਉਹਦਾ ਸਿਰ ਖਾਓ ਤੇ ਇਹੀ ਬੇਨਤੀ ਕਰਨੀ ਕਿ ਮੰਮੀ ਡੈਡੀ ਤੁਸੀਂ ਮੈਨੂੰ ਨਿਤਨੇਮ ਸਿਖਾਓ, ਬਾਣੀ ਸਿਖਾਓ, ਠੀਕ ਹੈ ਜੀ. And if they don't know how to read it, ਫਿਰ ਤੁਸੀਂ ਕੋਈ ਗੁਰਸਿੱਖ ਕੋ ਜਾ ਕੇ ਸਿੱਖੋ. ਸਾਡੇ ਸਾਰੇ ਘਰਾਂ ਦੇ ਵਿੱਚ ਗੁਰਬਾਣੀ ਦੀ ਪ੍ਰਤੱਖ ਦਾ ਪ੍ਰਕਾਸ਼ ਹੋਣਾ ਚਾਹੀਦਾ. ਜਦੋਂ ਕੋਈ ਸਾਡੇ ਘਰ 'ਚ ਆਉਂਦੇ ਆ, ਇੱਦਾਂ ਦਾ ਫੀਲਿੰਗ ਹੋਣੀ ਚਾਹੀਦੀ ਕਿ ਅੱਛਾ ਇੱਥੇ ਕੋਈ ਹੋਰ ਕੁਛ ਚੱਲ ਰਿਹਾ, ਕੋਈ ਕੌਤਕ ਵਰਤਾ ਰਿਹਾ ਗੁਰੂ ਸਾਹਿਬ ਨੂੰ, ਠੀਕ ਆ. ਮੈਂ ਆਪ ਖੁਦ ਦੇਖਿਆ ਇੱਕ ਸਿੰਘ ਸੀ ਇੰਗਲੈਂਡ 'ਚ, ਉਹ ਭਾਈ ਪ੍ਰਿਥਵੀਪਾਲ ਸਿੰਘ, ਉਹ ਬਹੁਤ ਜੁਝਾਰੂ ਸਿੰਘ ਆ. He carries a ਤੀਰ ਕਮਾਨ around with him. ਐਵੇਂ ਤਾਂ ਨਹੀਂ, he shoots bullseyes 80 yards out. ਆਪ ਖੁਦ ਦੇਖਿਆ, ਉਹ ਅਸਲੀ ਸ਼ਾਸਤਰ ਦਾ ਅਭਿਆਸੀ ਸਿੰਘ ਆ. He carries an arrow, bow and arrow with him around ਸੰਗਤ, and not just for fun. He does practice. ਘੋੜਸਵਾਰ ਵੀ ਕਰਦੇ ਆ, ਤੀਰ ਕਮਾਨ ਵੀ ਕਰਦੇ ਆ, ਸ਼ਾਸਤਰ ਵਿਦਿਆ ਕਰਦੇ ਆ. ਚਲੋ ਗੁਰੂ ਸਾਹਿਬ ਕਿਰਪਾ ਕੀਤੀ ਹੈ, ਸਾਨੂੰ ਤੋਂ ਸ਼ਾਸਤਰ ਵਿਦਿਆ ਮਾੜਾ ਮੋਟਾ ਸਿੱਖਿਆ ਸੀਗਾ. We went to his house, ਠੀਕ ਆ, me and my brother. ਅਸੀਂ ਉਹ ਚੰਗੀ ਤਰ੍ਹਾਂ ਜਾਣਦੇ, ਅਸੀਂ ਉਹਨੂੰ ਨਾਨਾ ਜੀ ਸਮਝਦੇ ਆ, ਆਪਣੇ ਨਾਨੀ ਜੀ ਨੂੰ. ਤੇ ਭਾਈ ਸਾਹਿਬ ਨੂੰ ਹਨਾ, ਉਹਦਾ ਅੰਮ੍ਰਿਤ ਵੇਲਾ 12 ਵਜੇ ਪੱਕੇ, ਉਹ 12 ਵਜੇ ਤੋਂ ਪਹਿਲਾਂ ਵੀ ਉੱਠਦੇ ਆ ਇਸ਼ਨਾਨ ਕਰਕੇ, ਫਿਰ ਅਭਿਆਸ ਕਰਦੇ. We were jet lagged, we were really tired, ਠੀਕ ਆ. ਤੇ ਜਦੋਂ ਅਸੀਂ ਕੋਲ ਗਏ, I don't know what time I slept, but I know what time I woke up. And it wasn't ਮੇਰੀ ਵਡਿਆਈ ਨਹੀਂ ਹੈਗੀ. It's when you go to these Gursikhs houses, ਉਹਦੀ ਕਲਾ ਕਰਕੇ, ਉਹਦੀ ਭਗਤੀ ਕਰਕੇ ਉਹ ਸਾਨੂੰ ਵੀ ਜਗਾਉਂਦੇ ਆ. ਉਹ ਸਾਨੂੰ ਆ ਕੇ ਨਹੀਂ ਜਗਾਇਆ, ਮੈਨੂੰ ਤੇ ਮੇਰੇ ਭਰਾ ਨੂੰ ਆਪ ਹੀ ਜਾਗ ਆ ਗਈ ਸੀ at 2 AM in the morning. Usually ਮੇਰੇ ਤਾਂ ਅੰਮ੍ਰਿਤ ਵੇਲਾ ਏਦਾਂ ਨਹੀਂ ਹੁੰਦਾ, 2 ਵਜੇ ਦੀ ਅੰਮ੍ਰਿਤ ਵੇਲਾ ਨਹੀਂ, ਬਹੁਤ ਔਖਾ ਹੈ. ਬਾਅਦ ਥੋੜਾ ਲੇਟ ਕਰਦੇ, ਚਲੋ 4 ਵਜੇ, ਚਲੋ 5 ਵਜੇ, 2 ਵਜੇ ਦੀ ਜਾਗ ਆ ਗਈ ਸੀ. ਤੇ I can hear ਭਾਈ ਸਾਹਿਬ doing ਸਿਮਰਨ. ਭਾਈ ਸਾਹਿਬ ਤਾਂ ਪਹਿਲੇ ਉੱਠਦੇ ਸੀਗੇ. ਇਹ ਸਿੰਘਾਂ ਦੀ ਵਡਿਆਈ ਆ, ਠੀਕ ਆ, ਜਿਹੜੇ ਹਨਾ ਕੱਲੇ 2 ਘੰਟੇ ਦੀ ਰੋਲ ਨਹੀਂ ਲੈਂਦੇ ਆ, 4 ਘੰਟੇ ਵੀ
There are Singhs out there who look out. There's people coming tonight. They're going to do Akhand Path, just 3 of them. Usually the BB parties ਹੁੰਦੀ ਇਸੇ ਕਰਕੇ we can become like this. ਨਾ ਕੁਝ look by ਮਨੀ ਸਿੰਘ ਬਾਬਾ ਦੀਪ ਸਿੰਘ ਇੰਨੀ ਵੱਡੀ ਸੇਵਾ ਲਈ ਸੀ ਗੁਰੂ ਸਾਹਿਬ ਤੇ ਗੁਰੂ ਤੁਸੀਂ ਆਪ ਗੁਰਬਾਣੀ ਲਿਖਣੀ ਆ ਕਿੰਨੇ ਤੁਹਾਡੇ ਹੱਥ ਪਵਿੱਤਰ ਹੋਣਗੇ ਹਨਾ ਤੇ ਕਿ ਤੁਹਾਡੇ ਅੱਖਾਂ ਕਿੰਨੇ ਪਵਿੱਤਰ ਹੋਣਗੇ ਤੁਸੀਂ ਸਾਰੀ ਗੁਰਬਾਣੀ ਦਰਸ਼ਨ ਕਰ ਰਹੇ ਆ ਤੁਹਾਡੇ ਹੱਥ ਵੀ ਪਵਿੱਤਰ ਹੋਗੇ ਤੁਸੀਂ ਲਿਖ ਰਹੇ ਆ ਤੁਹਾਡੇ ਮੂੰਹ ਹਨਾ ਕੰਨਾਂ ਤੋਂ ਤੁਸੀਂ ਸੁਣ ਰਹੇ ਆ not just ਕੋਈ ਆਮ ਗੁਰਸਿੱਖ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮੁਖ ਵਾਕ ਤੋਂ ਤੁਸੀਂ ਗੁਰਬਾਣੀ ਸੁਣ ਰਹੇ ਆ ਇੰਨੀ ਵੱਡੀ ਗੱਲ ਸ਼ਾਇਦ ਕਿਤੇ ਨਾ ਕਿਤੇ ਗੁਰੂ ਸਾਹਿਬ ਸਾਡੇ ਤੇ ਕਿਰਪਾ ਕਰ ਸਕਦੇ ਇਸ ਕਰਕੇ ਇਹੀ ਬੇਨਤੀ ਆ ਤੁਸੀਂ ਬਾਣੀ ਨਾ ਛੱਡੋ ਬਾਣੀ ਵਿੱਚ ਸਭ ਕੁਝ ਹੈ ਠੀਕ ਆ ਪਹਿਲਾਂ ਤੁਸੀਂ ਬਾਣੀ ਪੜ੍ਹੋ ਫਿਰ ਤੁਹਾਨੂੰ ਸਾਰਿਆਂ ਨੂੰ ਮੈਨੂੰ ਵੀ ਹਨਾ ਵਾਹਿਗੁਰੂ ਜੀ ਮੈਨੂੰ ਵੀ ਵਿਚਾਰਨਾ ਚਾਹੀਦਾ ਕਿ what is ਗੁਰਬਾਣੀ saying to us ਮੈਂ ਗੁਰਮਲ ਉੱਚ ਦਮਾਲੜ ਅੱਛਾ ਉੱਚਾ ਦਮਾਲਾ ਸਜਾਉਣਾ ਠੀਕ ਆ ਪਲ ਕੇ ਉੱਠ ਪਰਾਉਣਾ ਸਵੇਰੇ ਸਵੇਰੇ ਉੱਠਣਾ ਨਾਮ ਜਪਣਾ ਗੁਰੂ ਸਤਿਗੁਰ ਕਾ ਜੋ ਸਿੱਖ ਖਾਏ ਸੋ ਪਲ ਕੇ ਉੱਠ ਹਰ ਨਾਮ ਤੇ ਆਵੇ ਅੰਮ੍ਰਿਤ ਵਾਲੇ ਬਾਰੇ ਦੱਸਿਆ ਆ ਠੀਕ ਆ ਕੁਰਾਇਤ ਬਾਰੇ ਵੀ ਦੱਸਿਆ ਕਿਹੜੀ ਗੱਲਾਂ ਨਹੀਂ ਕਰਨਾ ਕਿਹੜੀ ਚੀਜ਼ਾਂ ਨਹੀਂ ਕਰਨੀਆਂ ਕਿਹੜੀ ਹੈ ਨਾ ਪਾਪ ਨਹੀਂ ਕਰਨੀ ਹਨਾ ਰੋਜ਼ ਬਾਣੀ ਪੜ੍ਹਨਾ ਹਨਾ 7 ਬਾਣੀਆਂ ਨਿਤਨੇਮ ਸਾਂਭਣਾ ਸੋ ਤਦਵੀ ਅੰਮ੍ਰਿਤ ਵੇਲੇ ਸਵੇਰੇ ਸਾਰੀਆਂ ਗੱਲਾਂ everything is cleared in ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਹਿਲਾਂ ਆਪਾਂ ਪੜ੍ਹੀਏ ਫਿਰ ਵਿਚਾਰੀਏ ਫਿਰ ਕਮਾਈਏ ਫਿਰ ਬਾਕੀ ਜਿਹਨੂੰ ਸਿਖਾ ਲਈਏ ਠੀਕ ਹੈ it would be amazing thing ਕਿ every Sikh that we meet we wouldn't have to ask ਕਿ ਤੁਹਾਨੂੰ 7 ਬਾਣੀ ਆਉਂਦੀ ਹੈ ਨਹੀਂ ਇਹ ਨਿਸ਼ਾਨੀ ਹੋਣਾ ਚਾਹੀਦਾ ਸਿੰਘਾਂ ਨੇ ਦਸਤਾਰ ਸਜਾਇਆ ਹਾਂ 7 ਬਾਣੀ ਕੰਠੇ ਕੋਈ ਗੱਲ ਪੁੱਛਣ ਦੀ ਗੱਲ ਨਹੀਂ ਇਹੀ ਬੇਨਤੀ ਆ ਮਾਪੇ ਤਾਂ ਤੁਹਾਡੇ ਵੀ ਬੇਨਤੀ ਆ ਪਲੀਜ਼ ਤੁਸੀਂ ਸਾਨੂੰ ਸਾਰੇ ਜਣੇ ਆਪਾਂ ਸਾਰੇ ਰਲ ਮਿਲ ਕੇ ਆਪਾਂ ਆਪਣੇ ਬੱਚੇ ਸਾਡੇ ਆਪਣੇ ਬੱਚੇ ਆ ਹੁਣ ਤੁਸੀਂ ਗੱਲ ਮੰਡ ਨਾ ਕਰੋ ਮੈਂ ਤੁਹਾਨੂੰ ਕੋਈ ਕਿਸੇ ਨੂੰ ਸੁਣਾ ਰਹੀ ਨਹੀਂ ਹੈਗਾ ਮੈਂ ਤੁਹਾਡਾ ਵੀ ਛੋਟਾ ਬੱਚਾ ਹੈ ਤੇ ਤੁਹਾਡੇ ਚਰਨ 'ਚ ਬੇਨਤੀ ਆ ਆਪਾਂ ਸਾਰੇ ਆਪਣੇ ਬੱਚੇ ਨੂੰ ਬਾਣੀ ਸਿਖਾ ਲਈਏ ਬਾਣੀ ਪੜ੍ਹਾਈਏ ਠੀਕ ਹੈ ਅਸੀਂ ਆਪ ਸਿੱਖ ਲਈਏ ਤੇ ਬਾਕੀ ਜਿਹਨੂੰ ਸਿਖਾ ਲਈਏ ਠੀਕ ਹੈ Did you know guys everything that's in Guru Granth Sahib ਉਹਦੇ ਵਿੱਚ ਭੈਣ ਜੀ ਉਹਦੇ ਵਿੱਚ ਸਭ ਕੁਝ ਹੈ whatever you guys want from life you want a good job ਬਾਣੀ ਪੜ੍ਹੋ you want good grades ਬਾਣੀ ਪੜ੍ਹੋ you want your friendship circles to be good and strong and have good friends that you can trust ਬਾਣੀ ਪੜ੍ਹੋ you want your family life to be good ਬਾਣੀ ਪੜ੍ਹੋ for the parents ਤੁਸੀਂ ਚਾਹੁੰਦੇ ਆਪਣੇ ਬੱਚਿਆਂ ਵਾਸਤੇ ਵਧੀਆ ਪੜ੍ਹਾਈ ਹੋਵੇ ਬਾਣੀ ਪੜ੍ਹੋ ਠੀਕ ਹੈ ਇਹੀ ਆ ਬੇਨਤੀ ਬਾਣੀ ਨਾ ਛੱਡੀਏ ਠੀਕ ਹੈ ਬਾਣੀ ਪੜ੍ਹੋ ਤੇ ਫਿਰ ਹੀ ਖਿਮਾ ਦਾ ਜਾ ਚੁੱਕਿਆ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਗਾਇਸ ਵੀਡੀਓ ਗੁੱਡ ਆਡੀਅנס ਆਪਾਂ ਫਿਰ ਸਮਾਪਤੀ ਵੇਲੇ ਹੱਥ ਜੋੜ ਕੇ ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ there is a fitness activity waiting for you outside but before that ਮੈਂ ਮਾਪਿਆਂ ਨੂੰ ਇੱਕ ਬੇਨਤੀ ਜ਼ਰੂਰ ਕਰਦਾ ਜਿਵੇਂ ਵੀਰ ਜੀ ਨੇ ਕਿਹਾ ਗੁਰੂ ਸਾਹਿਬ ਸਾਡੇ ਤੋਂ 5-6 ਸਾਲ ਤੋਂ ਕੈਂਪ ਕਰਾ ਰਹੇ ਆ ਅਸੀਂ ਬੜਾ ਹੂ ਹੱਲਾ ਕਰਦੇ ਆ ਮਸਤੀ ਕਰਦੇ ਆ ਖੇਡਦੇ ਆ ਸਾਰੇ ਸਾਡਾ ਜਿਹੜਾ ਫੋਕਸ ਹੁਣ ਤੋਂ ਇਹ ਹੈ ਇਸ ਸਾਲ ਤੋਂ ਕਿ ਅਸੀਂ ਜ਼ਿਆਦਾਤਰ ਅਧਿਆਤਮਿਕਤਾ ਤੇ ਕੋਸ਼ਿਸ਼ ਕਰੀਏ ਜ਼ੋਰ ਦਈਏ ਕਿਉਂਕਿ ਹੂ ਹੱਲਾ ਤਾਂ ਅਸੀਂ ਬਾਹਰ ਜਾ ਕੇ ਵੀ ਕਰ ਲਾਂਗੇ ਕਿੱਥੇ ਵੀ ਕਰ ਲਾਂਗੇ ਜੇਕਰ ਬੱਚਿਆਂ ਨੂੰ ਇੱਕ ਵਾਰੀ ਲੱਗਿਆ ਹੋਵੇ ਕਿ ਹਾਂ ਬਈ ਘੰਟਾ ਸਵਾ ਘੰਟਾ ਦਾ ਲੈਕਚਰ ਹੋ ਗਿਆ ਤੇ ਗੁਰਦੁਆਰੇ ਵੀ ਕਈ ਵਾਰੀ ਅਸੀਂ 2-2 ਘੰਟੇ ਬਹਿ ਕੇ ਕਥਾ ਕੀਰਤਨ ਸੁਣਦੇ ਹਾਂ ਅਗਰ ਹੁਣ ਤੋਂ ਅਸੀਂ ਆਪਣੇ ਬੱਚਿਆਂ ਨੂੰ ਆਦਤ ਨਹੀਂ ਵਾ ਮੈਨੂੰ ਯਾਦ ਹੈ ਅਸੀਂ ਦਸੰਬਰ 'ਚ ਕੈਂਪ ਕੀਤਾ ਸੀ ਤੇ ਅਸੀਂ ਆਪਣੇ ਸਾਰੇ ਸੇਵਾਦਾਰਾਂ ਨੇ ਮਿਲ ਕੇ ਅਖੰਡ ਪਾਠ ਸਾਹਿਬ ਕਰਾਇਆ ਸੀ ਅਖੀਰ 'ਚ ਕਲਾਸਿਸ ਰੱਖੀਆਂ ਸੀ ਜਦੋਂ ਅਖੰਡ ਪਾਠ ਸਾਹਿਬ ਦੀ ਸਮਾਪਤੀ ਸੀ ਅਸੀਂ ਸਾਰੇ ਬੱਚਿਆਂ ਨੂੰ ਕਿ ਅੰਦਰ ਬਹਿ ਜਾਓ ਐਟਲੀਸਟ 1-1.5 ਘੰਟਾ 2 ਘੰਟਾ ਅੰਦਰ ਬਹਿ ਜਾਓ ਸਾਨੂੰ ਵੀ ਸਿੰਘ ਨੇ ਆ ਕੇ ਕਿਹਾ ਕਿ ਤੁਸੀਂ ਬੱਚਿਆਂ ਨੂੰ ਜੀ ਜ਼ਬਰਦਸਤੀ ਅੰਦਰ ਨਹੀਂ ਬਿਠਾ ਸਕਦੇ ਤੇ ਅਸੀਂ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਅਸੀਂ 2 ਦਿਨ ਅਖੰਡ ਪਾਠ ਸਾਹਿਬ ਚੱਲਿਆ ਅਸੀਂ 2 ਦਿਨ ਬੱਚਿਆਂ ਨੂੰ ਬਿਲਕੁਲ ਨਹੀਂ ਕਿ ਅੰਦਰ ਬੈਠੋ ਤੇ ਅਸੀਂ ਅਖੀਰਲੇ 2 ਘੰਟੇ ਬਿਠਾਵਾਂਗੇ ਤੇ ਬੇਨਤੀ ਹੈ ਜੀ ਕਿ ਬਿਠਾਣਾ ਸਿਖਾਓ ਆਪਣੇ ਬੱਚਿਆਂ ਨੂੰ ਕਿਉਂਕਿ ਇਹ ਇਵੈਂਚੁਅਲੀ ਸਾਨੂੰ ਸਾਰਿਆਂ ਨੂੰ ਸਾਡੇ ਬੱਚਿਆਂ ਨੂੰ ਮੈਂਟਲੀ ਸਟ੍ਰੈਸ ਤੋਂ ਬਚਾਏਗਾ ਸਾਡਾ ਜਿਹੜਾ ਮਨ ਹੈ ਨਾ ਅਗਰ ਅਧਿਆਤਮਿਕ ਤੌਰ ਤੇ ਅਸੀਂ ਦੱਸੀਏ ਤੇ 3 ਤਰੀਕੇ ਦੇ ਪਾਪ ਹੁੰਦੇ ਨੇ ਤੇ ਚੰਚਲ ਮਨ ਜਿਹੜਾ ਤੀਜਾ ਪਾਪ ਦੱਸਿਆ ਗਿਆ ਚੰਚਲ ਮਨ ਜਿੱਥੇ ਅਸੀਂ ਬਹਿ ਨਹੀਂ ਸਕਦੇ ਅਸੀਂ ਆਪਣੇ ਮਨ ਨੂੰ ਬਿਠਾ ਨਹੀਂ ਸਕਦੇ ਅਸੀਂ ਉੱਠਦੇ ਰਹਿਣਾ ਖੇਡਦੇ ਰਹਿਣਾ ਕਦੀ ਇੱਧਰ ਚਲੇ ਗਏ ਤਾਂ ਹੀ ਸਾਡੇ ਵਰਗਿਆਂ ਨੂੰ ਕਿਉਂਕਿ ਸਾਡੇ ਵਿੱਚ ਅਟੈਂਸ਼ਨ ਡੈਫਿਸਿਟ ਹੁੰਦਾ ਸਾਡੇ ਬੱਚਿਆਂ 'ਚ ADHD ਚਲਾ ਜਾਂਦਾ ਇਹ ਸਾਇੰਟੀਫਿਕਲੀ ਰਿਲੇਟਿਡ ਹੈ ਤੁਸੀਂ ਇਹ ਨਾ ਸੋਚੋ ਕਿ ਹਾਂ ਬਈ ਗੁਰਬਾਣੀ ਆਧਾਰਿਤ ਨਹੀਂ ਹੈ ਜਦੋਂ ਫਿਰ ਜ਼ਿਆਦਾ ਦਵਾਈਆਂ ਲੈ ਲਓ ਜਾਂ ਬਹਿ ਕੇ ਮੈਡੀਟੇਸ਼ਨ ਕਰ ਲਓ ਸਟ੍ਰੈਸ ਦੂਰ ਕਰਨ ਵਾਸਤੇ ਤੇ ਕਿਉਂ ਨਾ ਆਪਣੇ ਅਸੀਂ ਬੱਚਿਆਂ ਵਿੱਚ ਬੀਜੀਏ ਇਹ ਗੱਲ ਚੌਂਕਣਾ ਮਾਰ ਕੇ ਬੈਠਣ ਦੀ ਬਹੁਤ ਵੱਡੀ ਇੰਪੋਰਟੈਂਸ ਹੈ ਬਹੁਤ ਜ਼ਿਆਦਾ ਵੱਡੀ ਮਨ ਨੂੰ ਸ਼ਾਂਤ ਰੱਖਣ ਦੀ ਹੁਣ ਵੀ ਦੇਖੋ ਤੁਹਾਡੇ ਮਨ 'ਚ ਕਈ ਕੁਝ ਚੱਲ ਰਿਹਾ ਹੋਏਗਾ ਕਿਤੇ ਬਾਹਰ ਫਿਜ਼ੀਕਲੀ ਇੱਥੇ ਪ੍ਰੈਜ਼ੈਂਟ ਹੈ ਅਸੀਂ ਤੇ ਮਨ ਦੇ ਵਿੱਚ ਕਿਤੇ ਬਾਹਰ ਦਾ ਚੱਲਣਾ ਹੋਣਾ ਹੁਣ ਯਾਰ ਕਦੋਂ ਖਤਮ ਹੋਏਗਾ ਕਦੋਂ ਲੈਕਚਰ ਫਿਨਿਸ਼ ਕਰਾਂਗੇ ਅਸੀਂ ਕਦੋਂ ਜਾਵਾਂਗੇ
ਇਹ ਤੁਹਾਡੀ ਗਲਤੀ ਨਹੀਂ ਹੈ, ਮਨ 'ਚ ਖਿਆਲ ਆਣਗੇ, ਲੇਕਿਨ ਚੌਂਕਣਾ ਮਾਰਨਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਮੈਂ ਹਰਜੋਤ ਵੀਰ ਜੀ ਨੂੰ ਅਸੀਂ ਬੇਨਤੀ ਕਰਾਂਗੇ, ਅਗਰ ਤੁਸੀਂ ਸਾਨੂੰ ਬੁਲਾਓਗੇ ਤਾਂ ਜ਼ਿਆਦਾਤਰ ਅਸੀਂ ਜ਼ੋਰ ਆਧਿਆਤਮਿਕਤਾ ਤੇ ਹੀ ਦੇਣਾ ਹੈ, ਕਿਉਂਕਿ ਬੱਚੇ ਸਕੂਲ 'ਚ ਵੀ ਫਨ ਕਰਦੇ ਆ, ਘਰ ਵੀ ਫਨ ਕਰਦੇ ਆ, ਬਾਹਰ ਵੀ ਫਨ ਕਰਦੇ ਆ, ਤੇ ਧਰਮ ਕਿੱਥੇ ਗਿਆ? ਜੇਕਰ ਅਸੀਂ ਕੈਂਪਾਂ 'ਚ ਬੁਲਾ ਕੇ ਵੀ ਇਹਨਾਂ ਨੂੰ ਖਿਡਾਈ ਜਾਵਾਂਗੇ ਕਿ ਬਈ ਮਸਤੀ 'ਚ ਸਾਰਾ ਕੁਝ ਹੋ ਜਾਏਗਾ, ਫਿਰ ਉਹ ਪੂਰੀ ਜ਼ਿੰਦਗੀ ਮਸਤੀ 'ਚ ਨਿਕਲ ਜਾਏਗੀ। ਅਸੀਂ ਗੁਰਦੁਆਰੇ ਜਾ ਕੇ ਵੀ ਜੇਕਰ ਅਸੀਂ ਅੰਦਰ ਨਹੀਂ ਬੈਠੇ, ਬਾਹਰ ਹੀ ਖੜੇ ਰਹੀਏ, ਤੇ ਸਾਡੇ ਬੱਚੇ ਵੀ ਅਗਰ ਬਾਹਰ ਹੀ ਅਸੀਂ ਬਾਹਰ ਬਿਠਾਈ ਰੱਖੀਏ, ਬੱਚਿਆਂ ਨੂੰ ਬਾਹਰ ਹੀ ਖਿਡਾਈ ਰੱਖੀਏ, ਤੇ ਉਹ ਵੱਡੇ ਹੋ ਕੇ ਜਦੋਂ ਉਹਨਾਂ ਦੇ ਵੀ ਬੱਚੇ ਹੋ ਜਾਣਗੇ, ਉਹ ਆਪ ਵੀ ਬਾਹਰ ਹੋਣਗੇ ਤੇ ਬੱਚੇ ਵੀ ਬਾਹਰ ਹੋਣਗੇ। ਤੇ ਬੇਨਤੀ ਜੀ, ਮੈਂ ਮਾਫੀ ਚਾਹੁੰਦਾ ਜੇਕਰ ਮੈਂ ਜ਼ਿਆਦਾ ਬੋਲਦਾ ਵੀਰ ਜੀ, ਲੇਕਿਨ ਥੋੜਾ ਜਿਹਾ ਆਦਤ ਤੋਂ ਵੀ ਮਜਬੂਰ ਆ ਜ਼ਿਆਦਾ ਬੋਲਣ ਦੀ, ਠੀਕ ਹੈ ਜੀ। ਤੇ ਇੰਨੀ ਬੇਨਤੀ ਪ੍ਰਵਾਨ ਕਰਨੀ, ਅਸੀਂ ਹੁਣ ਫਿਟਨੈਸ ਕਰਨੀ ਹੈ, ਉਸ ਤੋਂ ਬਾਅਦ ਥੋੜੀ ਬਹੁਤ ਐਕਸਰਸਾਈਜ਼ ਹੈਗੀਆਂ, ਉਸ ਤੋਂ ਬਾਅਦ ਲੰਚ ਬ੍ਰੇਕ ਹੈ, ਫਿਰ ਉਸ ਤੋਂ ਬਾਅਦ ਸਮਾਪਤੀ ਤੇ ਸਿਮਰਨ, ਠੀਕ ਹੈ ਜੀ। ਗੱਤਕਾ ਸਕਿਪ ਕਰ ਦਈਏ, ਹੈ ਨਾ, ਤੇ ਸਮਾਪਤੀ ਤੇ ਸਿਮਰਨ ਕਰ ਲੈਂਦੇ ਆ। ਗੱਤਕੇ ਵਾਸਤੇ ਕਾਫੀ ਸਾਰੇ ਸਿੰਘ ਆਏ ਨੇ, ਬਟ ਚਲੋ ਇਹਨਾਂ ਦੀ ਵੀ ਫਿਟਨੈਸ ਕਰਾ ਦੇਣੇ, ਉੱਥੇ ਹੀ ਕਰ ਲਾਂਗੇ ਨਾਲ ਥੋੜਾ ਜਿਹਾ, ਠੀਕ ਹੈ ਨਾ, ਉੱਥੇ ਹੀ ਸ਼ਸਤਰ ਲੈ ਚੱਲਣੇ, ਉੱਥੇ ਹੀ ਕਰ ਲਾਂਗੇ। ਤੁਸੀਂ ਜਦੋਂ ਸਾਰੇ ਫਿਟਨੈਸ ਕਰ ਲਓਗੇ, ਇੱਕ ਵਾਰੀ ਬਹਿ ਕੇ ਦੇਖ ਲਿਓ, ਫਿਰ ਵੀਰ ਜੀ ਨੇ ਪ੍ਰੋਟੀਨ ਸ਼ੇਕ ਬਣਾਇਆ, ਤੁਸੀਂ ਪੀਤਾ ਹੋਣਾ ਆਪਣਾ, ਜਿਹੜਾ ਸਿੰਘਾਂ ਦਾ ਪ੍ਰੋਟੀਨ ਸ਼ੇਕ ਹੈ, ਸਿੱਖਾਂ ਦਾ, ਪੀਤਾ ਹੀ ਸਵੇਰੇ? ਸ਼ਰਦਾਈ, ਹਾਂ, ਉਹ ਸਾਡਾ ਪ੍ਰੋਟੀਨ ਸ਼ੇਕ ਹੈ। ਵੀਰ ਜੀ ਦੱਸਣਗੇ ਤੁਹਾਨੂੰ ਵੀਰ ਜੀ ਉਹਦੇ 'ਚ ਕੀ ਪਾਉਂਦੇ ਆ ਤੇ ਕਿਵੇਂ ਤਿਆਰ ਕਰੀਦੀ ਹੁੰਦੀ ਹੈ, ਤਾਂ ਕਿ ਅਸੀਂ ਸਾਰੇ ਘਰ ਬਣਾਈਏ। ਕਈ ਵਾਰੀ ਅਸੀਂ ਇਹ ਲੈ ਕੇ ਬਹਿ ਜਾਂਦੇ ਆ, ਕੀ ਕਰਦੇ ਰਹਿੰਦੇ, ਪੀਸਦੇ ਰਹਿੰਦੇ ਆ। ਹੁਣ ਤਾਂ ਮਿਕਸੀਆਂ ਆ ਗਈਆਂ, ਪੁਰਾਣੇ ਟਾਈਮ 'ਚ ਅਸੀਂ ਹੱਥਾਂ ਨਾਲ ਹੀ ਪੀਸਦੇ ਸੀ, ਜਾਂ ਵੱਡੇ ਇਸ ਤਰ੍ਹਾਂ ਦੇ ਸੁਨਹਿਰੇ ਤੇ ਸਲੋਤਰ ਹੁੰਦੇ ਸੀ। ਠੀਕ ਹੈ ਜੀ, ਚਲਿਏ ਬਾਹਰ, 1 ਮਿੰਟ ਹੋਰ।